ना ना क्यों ना, मैं इस मुंडे तो एड्रेस ना पता कर लूं। हेलो जी। हाँ जी। मैं ना एड्रेस पता करना सी, तुसी मेरी हेल्प करोगे? कोई गल नहीं कर देने, हेल्प दसो जी किथे जाना। मैं ना जीतो भुआ के घरे जाना सी। जीतो भुआ थोड़ी हुणी जी मेरा मेरी थोड़ा लगदी आ, तुसी किसे बंदे दा नाम दसो, मैं दस देना किथे जाना। हाँ जी, मैं फुफड़ दे नाम दस देनी आ, मैं भोले के जाना सी। भोला? हाँ, भोले का खास ही नहीं पिंड च, वैसे एक चक्की कोल घर है भोले का, उन्हें जानना मैं। हाँ जी हाँ जी, उन्होंने जाना। अच्छा, तो ऐ दस दो कितों आए हो जी। प्लीज़ तुसी अपने काम तक मतलब रखो, मैं तो एड्रेस पूछा जी, तुसी मैनू नहीं दसना, मैं किस तो अगे पूछ लैनी आ। गल तो सुनो जी, आ की बदतमीजी है, छड्डो मैनू, पागल हो तुसी? ओए कट्टो कट शर्म कर लिया करो, किसी गेस्ट आए नु तां बख्श दिया कर। ओ तेरी कड़ा भैन लगदी है, तू ओदा काम कर ते रास्ता नाप। बल्ले ओ तेरी सोच दे, ओ जे मेरी भैन नहीं लगदी हैगी तां मैं नेट ते वीडियो पा दां, बना के फोटोआं खिच के पा दां कि साडे पिंड दा मुंडा ना शरेआम कुड़ी नु छेड़ रिहा है। वाह ओए वाह तेरे। ए मैनू बहुत गलत बोल रिहा सी, मैं सिर्फ तो हेल्प मंगी आ। ओ मैं भी तां मदद ही करी जांदा सीगा, मैं कड़ा कुछ गलत किया सीगा तैनू। नाले ये किथे लिखिया भी हरेक कुड़ी मुंडे की भैन हुंदी है, वो इंसान का फर्ज बनता कि हर एक की मदद करे। तू ऐ कर, आपदा रास्ता नाप ते चला जा इत्थों। एक मिनट मेरी गल सुनो, शुक्रिया तुसी मैनू बचाया, नहीं तो पता नहीं की हो जाना सी। हो चलो कोई गल नहीं जी, कुछ होया तो नहीं। मैं ना थोड़े तो एड्रेस पूछना सीगा, मैं भूआ को रहना आई हाँ, वह पहले शहर रेंदे सीगे, इत्थे दा मैनू पता नहीं हैगा। हाँ जी दसो की पूछना। मैं चक्की वाले कोल जाना सी, चक्की कोल। अच्छा अच्छा, जीतो आंटी के? हाँ जी हाँ जी, मेरी भूआ ने। आ जाओ, मैं भी उधर ही चलिया सीगा, तुहानू जांदा जांदा छड्ड दिंदा। ठीक है। तुहाडे पिंड दे मुंडे किवें दे आ, कोई एदा भी बदतमीजी करदा हुंदा? ओ यार बेले ने, जे पढ़े लिखे हुंदे नौकरी कर लैंदे, तुहानू पता ही अमलंगा दे काम किदां दे हुंदे। एदा है। आ गया जी घर आंटी दा। अच्छा ये है। चलो ठीक है। ओके। बुआ जी। नहीं मैं मर जा, मैं सदके जावा, मेरी धी रानी आ गई। और पुत की मिला ठीक ठाक है? हां जी सत श्री अकाल। सत श्री अकाल पुत, सत श्री अकाल। चलो वधिया पुत्त, तू आ गई ना, मेरा तो जीजा लग गया जाना। भुआ जी एक थोनू मैं चीज दिखानी है, आ देखो तुहाडे वास्ते मैं सूट लेके आई। नहीं मैं मर जा, ना इन्नी खेचला का तो करी है ता सूट वाली। ले भुआ जी किन्ने टाइम बाद ता मैं तुहाडे कोल आई हां, ता फिर कुछ ता बनदा सी ना। ले देख ला ऊई खेचा, नाले रंग ता बलाई सोना लई आ, तेनू पता सीगा मेरी भूआ कोल ये रंग है नहीं गा। पहला तो मैं डरदी सी, पता नहीं पसंद आऊ पता नहीं, तुहानू आ गया ना पसंद? ना मैनूं तां पूरा पसंद आ, बलाई सोहणा लगदा हैगा। ठीक है सवा लिओ हुण फिर। हां ना कोई ना, मैं समया के पाऊंगी पुत, हुण तेरे हुंदे हुंदी समया लूंगी। हां हां होर दस, फिर होर सुना किवें, कोई परेशानी तां नहीं आई रस्ते च तेनूं? नहीं नहीं कोई परेशानी नहीं आई हैगी भूआ जी, हुण मैं बस ये सोचदी आ कि एडमिशन लै ही लवां। हां ना ठीक है पुत, आ जम्मी वधिया हैगा, नाल हुण तां टाइम आ गा। खेत नू गए हुए ने, की गल उहना बिना जी नहीं लगदा तेरा? नहीं वैसे पूछ लिया ना, खेत नू गए हुए ने हुण आ जाणगे, ओ तैनूं पता ना जी नहीं लाउण लग रहे ने बइए। हां चंगा चल पुत, तू आए कर बैठे ने आराम कर, ठीक है? हां मैं रोटी रोटी बनाउनी है, नाल चाय बना के ले आने तेरे वास्ते। चलो कोई ना भुआ जी, रुक के बना लियो। हां चल कोई ना पुत, फिर मैंने काम धंधा कर दे, तू बैठ जा। मैं करावा? ना कोई ना कोई ना, तू बैठ ना, गर्मी चो आई आगी मेरी ती। कदों दी मैं तेनु वेट करी आ रही हां, किथे रह गया सी? ओ यार घर दा बहुत जल्दी दूर सी मैं, और रास्ते दे मेरे दोस्त मिल गए ना, रोज महफिल लगदी है, जे 5 मिनट खड़ गए फिर की हो गया उन्हां लवे। तू तां कहंदा सी मैं तेरे लिए सब कुछ छड्ड दूंगा, मैं तेरे लिए जमा इंपॉर्टेंट नहीं हैगी ना। यार तू हर गल ते लड़दी है मेरे नाल, मैनूं अजे तक गल्लां पसंद नहीं आईयां तेरियां। यार मैं तैनूं माड़ा की कहता, मैं तां तैनूं इह कहा कि नशे छड्ड दे, होर की कहना वा,
ਨਾਲ ਮੇਰੀ ਗੱਲ ਸੁਣ ਤੂੰ ਘਰੇ ਗੱਲ ਕਰਨੀ ਹੈ ਵਿਆਹ ਦੀ ਕਿ ਨਹੀਂ ਯਾਰ ਉਹ ਨਹੀਂ ਮੰਨਦੇ ਹੈਗੇ ਉਹ ਤਾਂ ਕੋਈ ਹੋਰ ਕੁੜੀ ਲੱਭਦੇ ਫਿਰਦੇ ਨੇ ਮੈਂ ਤੇਰੇ ਲਈ ਆਪਣਾ ਘਰ ਛੱਡ ਕੇ ਆਈ ਹਾਂ ਤੇ ਤੂੰ ਕਹਿੰਦਾ ਆ ਕਿ ਉਹ ਨਹੀਂ ਮੰਨਦੇ ਪਏ ਇਹ ਕੋਈ ਗੱਲ ਹੋਈ ਆ ਹੁਣੇ ਘਰੇ ਜਾ ਕੇ ਗੱਲ ਕਰ ਠੀਕ ਆ ਨਾ ਚੱਲ ਮੈਂ ਦੇਖਦਾ ਯਾਰ ਜੇ ਕੋਈ ਹੱਲ ਬਣੂ ਚੰਗਾ ਨਾਲੇ ਮੈਂ ਚੱਲ ਦਾਂਗਾ ਪਰ ਮੇਰੀ ਹੁਣ ਤਾਂ ਗੱਲ ਸੁਣ ਜਾ ਲੈ ਯੂ ਵੀ ਹੱਦ ਆ ਯਾਰ दिमाग खराब हो रहा है अच्छा नीमी जी क्यों पाई जाने मेनु इंज लगता भी जिवें तुसी सैड जे होवो नहीं नहीं सैड तो नहीं है बस थोड़ा जा टेंशन जी पई हुई सी मेरे दिमाग ते किसी ने कॉफी पियाती ले सानू कौन कॉफी पियाऊगा अच्छा जी वो तुसी कॉफी नु छड्डो इंज साडे वाली चाह पी के देखो मस्ता मस्ता काटो फुल्लां दी रहूगी थल्ली नहीं आउंदी हैगी नहीं नहीं काटो फुल्लां ते लोड नहीं हैगी लियाउण दी नीचे ठीक आ वैसे हाँ मैं तुहाडे नाल कातों गल्लां मारी जांदी आ ना जान ना पहचान चलो ठीक है मैं जानी हाँ ओ यार ये भी कोई बड़ी गल जान पछाण दी की आ जान पछाण कर लो जान पछाण तां बनी जांदी है नहीं नहीं मैनू ना भूआ ने कहा वा कि जिन्ना जान पछाण ना होवे ना उहनां कोई गल करन दी लोड़ नहीं हैगी वैसे भी किसे तो लैके खाना पीना भी नहीं हैगा अच्छा जी पलाई दा ज़माना ही है चलो ठीक है ਚਿਪੂ ਆ ਗਈ ਨਾ ਤੂੰ ਐਂ ਕਹਿ ਦੀ ਵੀ ਮੈਂ ਤਾਂ ਕਲਾਸਮੇਟ ਆ ਓਕੇ ਕੋਈ ਪਹਿਲਾਂ ਹਾਲ ਚਾਲ ਦਾ ਪੁੱਛ ਲੈ ਤੇ ਨਾ ਹੀ ਤੂੰ ਮੈਨੂੰ ਪਾਣੀ ਪਿਆ ਨਾਲੇ ਤੇਰੇ ਤਾਂ ਪਿੰਡ ਨਹੀਂ ਰਹਿ ਗਿਆ ਤੇਰੇ ਉੱਥੇ ਮਿਲਣਾ ਔਖਾ ਸੀਗਾ ਨਾਲੇ ਤਾਂ ਮੈਂ ਤੇਰੇ ਲਈ ਇੰਨਾ ਕੁਝ ਕਰਦੀ ਆ ਕੀ ਸੋਚਿਆ ਵਿਆਹ ਬਾਰੇ ਘਰ ਦੇ ਮੰਨਣਗੇ ਨਾ ਯਾਰ ਮੈਂ ਤਾਂ ਅਜੇ ਘਰੇ ਗੱਲ ਕੀਤੀ ਨਹੀਂ ਨਾਲੇ ਤੈਨੂੰ ਕੀ ਗਾਲੀ ਨਹੀਂ ਵਿਆਹ ਕਰਾਉਣ ਦੀ ਨਾਲੇ ਤੈਨੂੰ ਪਤਾ ਹੈਗਾ ਵਿਆਹ ਤੇਰੇ ਨਾਲ ਹੀ ਕਰਾਉਂਦਾ ਮੈਂ ਇੱਕ ਕੁੜੀ ਆ ਮੈਨੂੰ ਡਰ ਲੱਗਦਾ ਕਿ ਜੇ ਤੇਰੇ ਘਰ ਦੇ ਨਾ ਮੰਨੇ ਤਾਂ ਮੇਰਾ ਮਰਨ ਹੋ ਜਾਊਗਾ ਕੀ ਹੈ ਯਾਰ ਤੂੰ ਸਾਰਾ ਦਿਨ ਵਿਆਹ ਵਿਆਹ ਲਾਈ ਰੱਖਦੀ ਆ ਕੋਈ ਹੋਰ ਗੱਲ ਵੀ ਕਰ ਲਿਆ ਕਰ ਮੈਥੋਂ ਨਹੀਂ ਹੁੰਦੀ ਹੋਰ ਗੱਲ ਜੇ ਤੇਰੇ ਕੋਲ ਹੋਰ ਹੈਗੀ ਆ ਨਾ ਤਾਂ ਕਰ ਲਾ ਉਹ ਜਨਾਬ ਗੁੱਸੇ ਨਾ ਹੋ ਵਿਆਹ ਤਾਂ ਮੈਂ ਤੁਹਾਡੇ ਨਾਲੇ ਕਰਾਂ ਇੱਕ ਵਾਰੀ ਬਸ ਘਰ ਦੇ ਨੂੰ ਮੰਨ ਜਾਂਦੇ ਹੁਣ ਐਂ ਕਰ ਭੂ ਆਉਣ ਵਾਲੀ ਆ ਤੂੰ ਚੱਲ ਜਾ ਯਾਰ ਜਾਣ ਦਾ ਦਿਲ ਤਾਂ ਨਹੀਂ ਕਰਦਾ ਐਵੇਂ ਹੀ ਕਰਦਾ ਵੀ ਤੇਰੇ ਲਈ ਬੈਠਾ ਰਹਾ ਹੁਣ ਤੈਨੂੰ ਬਾਲਾ ਨਹੀਂ ਪਿਆਰ ਆਉਣ ਲੱਗ ਗਿਆ ਚੁੱਪ ਕਰਕੇ ਚੱਲ ਜਾ ਚਲੋ ਬਹੁਤ ਗੱਲਾਂ ਹੋ ਗਈਆਂ ਚਲੋ ਚਲੋ ਓਏ ਬਹੁਤ ਹੋ ਗਿਆ ਭੂਆ ਨੇ ਆ ਜਾਣਾ हाँ भी किधर इधर भाई इधर इधरों किधरों आया वही तो भाई मेरी मासी का घर है उन्होंने मिलना आया सीगा फिर मासी नू मिलता जाता यार मासी उत्थे शहर गई हुई है उन्होंने टाइम लग जूगा ये अपनी घर है आंटी ने मेरी ड्यूटी लाई हुई है ठीक है रखनी इधर कोई नहीं भाई कोई नहीं तो तेरा फर्ज बनता है नाले जंगा मैं चलता यार लेट हो रहा पहली बहुत मैं गला ही बोली जाता है ओ की हाल चाल है गुरी तेरा ਵਧੀਆ ਵਧੀਆ ਤੂੰ ਸੁਣਾ ਉਹ ਪਤੰਦਰਾ ਛੜਕਦੀ ਖੜ ਗਿਆ ਕੱਲਾ ਨਾਲੇ ਕੀ ਬੋਲੀਆਂ ਨਾ ਕਿਹਦੇ ਨੇ ਦੇਖੀਆਂ ਨੇ ਯਾਰ ਮੁੰਡਾ ਜਾ ਆਇਆ ਸੀ ਇਧਰ ਆਂਟੀ ਤੇ ਅੱਛਾ ਆਂਟੀ ਘਰੇ ਆਇਆ ਸੀਗਾ ਹਾਂ ਆਂਟੀ ਹੈ ਨਹੀਂ ਘਰੇ ਘੰਟਾ ਲਾ ਕੇ ਗਿਆ ਮੈਨੂੰ ਕਹਿੰਦਾ ਮੈਂ ਰਿਸ਼ਤੇਦਾਰ ਆ ਮੈਂ ਕਿਹਾ ਫਿਰ ਮਿਲ ਜੀ ਆਂਟੀ ਨੂੰ ਅੱਛਾ ਨਾ ਰੁਕੇ ਯਾਰ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਹੈਗੀ ਯਾਰ ਮੁੰਡਾ ਆਂਟੀ ਦੇ ਘਰੇ ਆਇਆ ਤੂੰ ਐਵੇਂ ਟੈਨਸ਼ਨ ਲਈ ਜਾਂਦਾ ਉਹ ਟੈਨਸ਼ਨ ਤਾਂ ਹੁੰਦੀ ਹੋਵੇ ਫਿਰ ਅੱਛਾ ਕਿਤੇ ਸਿਕਿਉਰਿਟੀ ਗਾਰਡ ਦਾ ਨਹੀਂ ਰੱਖ ਲਿਆ ਤੈਨੂੰ ਅਸੀਂ ਸਮਝ ਲੈ ਯਾਰ ਮੈਂ ਤੇਰਾ ਗੱਲ ਕਰਨੀ ਸੀ ਯਾਰ ਇਹਨਾਂ ਦੇ ਕੁੜੀ ਬੜੀ ਘੈਂਟ ਆਈ ਹੈ ਬਾਬੇ ਯਾਰ ਗੱਲ ਹੀ ਕਰਾ ਦੇ ਉਹਦੇ ਨਾਲ ਤੈਨੂੰ ਵੀ ਸਾਰਾ ਦਿਨ ਆਸ਼ਕੀ ਦੀਆਂ ਗੱਲਾਂ ਐ ਪਾ ਲੱਗ ਕਿਵੇਂ ਗੱਲ ਹੋ ਜੀ ਯਾਰ ਯਾਰ ਹੋ ਜਾਂਦੀ ਹੈ ਗੱਲ ਅੱਜ ਕੱਲ੍ਹ ਸਾਲੇ ਕਾਲੇ ਪੀਲੇ ਕੁੜੀਆਂ ਵਸਾਈ ਫਿਰਦੇ ਨੇ ਤੇਰਾ ਬਾਈ ਦਾ ਸੁੱਖ ਨਾਲ ਫੇਰ ਵੀ ਸੋਹਣਾ ਹੈ ਚੱਲ ਕੋਈ ਨਾ ਉਹੀ ਨਾ ਜਵਲੀ ਮਰੀ ਜਾਏਗਾ ਸਾਰਾ ਦਿਨ ਜਵਲੀ ਜਵਲੀ ਤਾਂ ਨਹੀਂ ਮੈਨੂੰ ਪਤਾ ਬਸ ਤੂੰ ਗੌਰ ਕਰੀ ਮੇਰੀ ਗੱਲ ਤੇ ਬਾਈ ਬਣ ਕੇ ਕਰਾ ਦੇ ਯਾਰ ਯਾਰੀ ਕਾਦੀ ਆਪਣੀ ਚੱਲ ਦੇਖਦੇ ਹਾਂ ਠੀਕ ਹੈ ਚੰਗਾ ਹਾਂ ਚੰਗਾ ਹਾਂ ਓਕੇ ਯਾਦ ਰੱਖੀਏ ਤੇ ਭੁੱਲ ਜੇ ਚੰਗਾ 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 ਤੇਰੀ ਉਹ ਗੱਲ ਕਰਾਉਣੀ ਹੈ ਭਲਾ ਜੀ ਮੈਂ ਆਪਾਂ ਵੀ ਛੇੜ ਲੈਨੇ ਆ ਨਾਲੇ ਆਂਟੀ ਨਾਲ ਪੂਰੀ ਵਧੀਆ ਗੱਲਬਾਤ ਆਪਣੀ ਨਾ ਪੁੱਤ ਸਾਰਾ ਦਿਨ ਇਹਦੇ ਮੂਰੇ ਖੜੀ ਰਹਿੰਦੇ ਸਿੱਸੇ ਦੇ ਕੋਈ ਕੰਮ ਕਰ ਲਿਆ ਕਰ ਨਾਲੇ ਹੁਣ ਤਾਂ ਕਾਲਜ ਨਹੀਂ ਜਾਣਾ ਹਾਂਜੀ ਭੂਆ ਜੀ ਬਸ ਮੈਂ ਤਾਂ ਹੀ ਤਿਆਰ ਹੋ ਰਹੀ ਸੀ ਮੈਂ ਤਾਂ ਨਹੀਂ ਗੱਲ ਕਰਨੀ ਸੀਗੀ ਗੱਲ ਕਰਨੀ ਸੀ ਕੀ ਹੋ ਗਿਆ ਪਤਾ ਕੀ ਹੁਣ ਤਾਂ ਮੈਂ ਕਾਲਜ ਤੋਂ ਬਾਅਦ ਟਿਊਸ਼ਨ ਜਾਇਆ ਕਰੂੰਗੀ ਤੇ ਮੈਂ ਬਾਹਰ ਹੀ ਰਿਹਾ ਕਰੂੰਗੀ ਲੇਟ ਆਇਆ ਕਰੂੰਗੀ ਨਾ ਪੁੱਤ ਮੇਰੀ ਗੱਲ ਸੁਣ ਸਰਦਾ ਨਹੀਂ ਹੈਗਾ ਟਿਊਸ਼ਨ ਬਿਨਾ ਨਾ ਘਰੇ ਮੋਬਾਈਲ ਲਿਆ ਰੱਖੇ ਨੇ ਐਡੇ ਐਡੇ ਅੜੇ ਜਾਰੂ ਆਹ ਗਿੱਠ ਗਿੱਠ ਦੇ ਮੋਬਾਈਲ ਇਹਨਾਂ ਵਿੱਚ ਆਉਂਦਾ ਕੰਮ ਇਹਨਾਂ 'ਚ ਕਰ ਲਿਆ ਕਰੋ
ਪੋਜੀ ਉਹ ਗੱਲ ਨਹੀਂ ਬਣਦੀ ਹੈਗੀ ਸਮਝ ਨਹੀਂ ਆਉਂਦਾ ਆਨਲਾਈਨ ਜੇ ਆਪਾਂ ਸਟੱਡੀ ਕਰਦੇ ਆ ਟਿਊਸ਼ਨ ਤੇ ਚੰਗੀ ਤਰ੍ਹਾਂ ਆਪਾਂ ਕੋਈ ਵੀ ਪ੍ਰੋਬਲਮ ਹੋਊਗੀ ਪੁੱਛ ਲੈਨੇ ਆ ਟੀਚਰ ਤੋਂ ਸੋਡਾ ਵੀ ਸਰੀ ਪਿਆਗਾ ਆ ਤੇਰਾ ਬਾਪ ਤਾਂ ਕਹਿੰਦਾ ਤੀਗਾ ਕਹਿੰਦਾ ਦਾ 6 ਦਿਨ ਪਰਾਂ ਵਿਆਹ ਕਰ ਦਾਂਗੇ ਕੀ ਮੰਗਦੀ ਆ ਪੜਾਉਣ ਤੋਂ ਲੈ ਪੋਜੀ ਤੁਸੀਂ ਵੀ ਇਦਾਂ ਬੋਲਣ ਲੱਗੇ ਕਹਿੰਦੀ ਇਹੀਆਂ ਹੀ ਗੱਲਾਂ ਕਰਨ ਲੱਗੇ ਮੈਂ ਤਾਂ ਛੋਟੀ ਜੀ ਵਿਆਹਤੀ ਦੀਗੀ ਤੇਰੇ ਦਾਦੇ ਨੇ ਫੂਕ ਤੇ ਦੀਗੀ ਲੈ ਪੋਜੀ ਆਪ ਤਾਂ ਤੁਸੀਂ ਪੜੇ ਨਹੀਂ ਹੈਗੇ ਜੇ ਮੈਂ ਪੜ ਲੂੰਗੀ ਕੋਈ ਵਧੀਆ ਜੌਬ ਹੀ ਮਿਲ ਜੂਗੀ ਤਾਂ ਕਹਿੰਨੀ ਆ ਹੋਰ ਤਾਂ ਕੀ ਕਹਿਣਾ ਮੈਂ ਨਾਲੇ ਸਕੀਨੀ ਜੀ ਬਹੁਤੀ ਨਾ ਲਾ ਕੇ ਜਾਇਆ ਕਰ ਇੱਕ ਪਤਾ ਨਹੀਂ ਕੀ ਭਰਿੰਡਾ ਖਾਧੀਆਂ ਹੋਏ ਨੇ ਇੱਕ ਆ ਭਰਿੰਡ ਬਣੀ ਫਿਰਦੀ ਆ ਜੀ ਹਾਏ ਰੱਬਾ ਪੋਜੀ ਤੁਹਾਨੂੰ ਪਤਾ ਨਾ ਮੈਨੂੰ ਸ਼ੌਂਕ ਹੈ ਸਕੀਨੀ ਲਾਉਣ ਦਾ ਤੇ ਦੱਸ ਹੁਣ ਇਹਨੂੰ ਨਾ ਰੋਕਿਆ ਕਰੋ ਪਲੀਜ਼ ਸ਼ੌਂਕ ਤਾਂ ਤੇਰਾ ਹੈਗਾ ਮੈਨੂੰ ਡਰ ਲੱਗਦਾਗਾ ਠੀਕ ਆ ਧਿਆਨ ਨਾਲ ਰਿਹਾ ਕਰਨ ਵਾਲੇ ਇਹ ਪਿੰਡਾਗਾ ਜੇ ਹੁਣ ਤੁਸੀਂ ਮੈਨੂੰ ਐਂ ਟੋਕੋਗੇ ਨਾ ਮੈਂ ਆਪਣੇ ਘਰੇ ਚਲ ਜਾਣਾ ਤੁਹਾਡੇ ਕੋਲੋਂ ਨਹੀਂ ਰਹਿਣਾ ਹੈਗਾ ਅੱਛਾ ਚੱਲ ਠੀਕ ਆ ਚੰਗਾ ਚੱਲ ਆਹੀ ਗੱਲਾਂ ਤਾਂ ਤੇਰੀਆਂ ਮੇਰਾ ਜੀ ਲਵਾਈ ਰੱਖਦੀਆਂ ਨੇ ਕੱਲੀ ਜੀ ਮਹਿਸੂਸ ਨਹੀਂ ਹੁੰਦਾ ਹੈਗਾ ਐਂ ਹੋ ਜਾਂਦਾ ਰੌਣਕ ਹੀ ਲੱਗੀ ਪਈ ਹੈਗੀ ਲੈ ਦੇਖਦੇ ਆ ਭਲਾ ਭੇਜਦੀਆਂ ਤਿਆਰ ਕਰਕੇ ਇੱਥੇ ਤੱਕ ਤਾਂ ਉਹ ਛੱਡ ਗਿਆ ਘਰੇ ਮੈਂ ਛੱਡਿਆ ਨਾ ਜਾ ਕੇ ਨਾਲੇ ਸਾਡੇ ਨਾਲ ਵੀ ਕਦੇ ਲੁਕਣ ਮਿੱਚੀ ਨੇ ਖੇਡਾਂ ਖੇਡ ਲਿਆ ਕਰੋ ਨਾ ਤੈਨੂੰ ਰੋਟੀ ਹਜ਼ਮ ਨਹੀਂ ਹੁੰਦੀ ਕਿ ਚਾਰ ਗੱਲਾਂ ਮੈਂ ਤਾਂ ਸੁਣ ਕੇ ਜਾਣਾ ਇੱਥੋਂ ਤੁਰਦਾ ਬਣ ਇੱਥੋਂ ਤੋਂ ਉਹ ਸਾਨੂੰ ਤਾਂ ਤੇਰੀਆਂ ਸਾਰੀਆਂ ਗੱਲਾਂ ਹੀ ਮਿੱਠੀਆਂ ਲੱਗਦੀਆਂ ਨੇ ਤੁਸੀਂ ਸੁਣਾਉਂਦੇ ਰਹੋ ਅਸੀਂ ਸੁਣਦੇ ਰਹਾਂਗੇ ਤੂੰ ਜਾਣਦਾ ਕਿ ਨਹੀਂ ਮੈਂ ਬੇਇੱਜ਼ਤੀ ਕਰੂੰਗੀ ਉਹ ਵੀ ਚੰਗੀ ਤਰ੍ਹਾਂ ਤੁਸੀਂ ਬੇਇੱਜ਼ਤੀ ਹੀ ਕਰਦੇ ਹੋ ਜੀ ਕਦੇ ਪਿਆਰ ਵੀ ਕਰ ਲਿਆ ਕਰੋ ਦੇਖ ਲਓ ਜੀ ਤੁਹਾਡੀ ਮਰਜ਼ੀ ਆ ਆਹ ਦੇਖ ਲਾ ਤਾਂ ਵੱਡਾ ਸਮਾਜ ਸੇਵੀ ਉਹ ਵੀ ਨਹੀਂ ਤੇਰੀ ਹੈਲਪ ਕਰਦਾ ਹੈਗਾ ਉਹ ਹੈਲੋ ਤੈਨੂੰ ਦਿਖਦਾ ਨਹੀਂ ਆ ਮੇਰੇ ਨਾਲ ਬਦਤਮੀਜ਼ੀ ਕਰੀ ਜਾ ਰਿਹਾ ਆ ਤੁਸੀਂ ਕੌਣ ਜੀ ਨਾਲੇ ਮੇਰੀ ਬੇਬੇ ਕਹਿੰਦੀ ਸੀ ਵੀ ਕਿਸੇ ਰਾਹ ਜਾਂਦੇ ਦੀ ਹੈਲਪ ਨਹੀਂ ਕਰਦੇ ਹੁੰਦੇ ਅਗਲਾ ਆਪਣੀ ਗੱਲ ਪੈ ਜਾਂਦਾ ਹੁੰਦਾ ਉਹ ਤੈਨੂੰ ਕੀ ਹੋ ਗਿਆ ਉਹ ਮੈਂ ਤਾਂ ਬਾਈ ਹਾਸਾ ਆਉਂਦਾ ਤੇਰੇ ਤੇ ਨਾਲੇ ਇੱਧਰ ਤਾਂ ਬਾਈ ਇਕੱਲੀ ਭਰਾ ਦੀ ਪੋਸਟ ਖਾਲੀ ਹੈ ਆਕੀ ਤੂੰ ਦੇਖ ਲੈ ਅੱਛਾ ਤੂੰ ਕਿਉਂ ਜਿਆਦੀ ਵੀਰਾ ਵੀਰਾ ਲਾਈਆ ਓਏ ਮੇਰੇ ਤੂੰ ਦੇਖ ਲੈ ਤੈਨੂੰ ਪਤਾ ਹੀ ਹੈ ਬੜਾ ਮਜਨੂ ਨਾ ਬਣਿਆ ਕਰ ਬਾਹਰ ਅੰਦਰ ਦੇਖ ਲਿਆ ਕਰ ਦਿਮਾਗ ਮੇਰਾ ਵੀ ਤੱਤਾ ਹੀ ਆ ਉਹ ਦਿਮਾਗ ਤਾਂ ਸਾਡਾ ਵੀ ਬੜਾ ਤੱਤਾ ਹੈ ਕੁੜੀ ਅੱਗੇ ਬਾਦਸ਼ਾਹ ਬਣਨ ਦੀ ਜ਼ਰੂਰਤ ਨਹੀਂ ਹੈਗੀ ਤੈਨੂੰ ਵੀ ਦੇਖ ਲਾਂਗੇ ਕਦੇ ਅਸੀਂ ਚਲਾ ਜਾ ਥੈਂਕ ਯੂ ਜੀ ਸੋ ਮੱਚ ਵੈਸੇ ਅੱਜ ਤੁਹਾਡੇ ਘਰੇ ਚਾਹ ਪੀ ਜਾਂਦੇ ਆ ਉਦੋਂ ਬਹੁਤ ਕਹਿੰਦੇ ਸੀ ਤੁਸੀਂ ਨਾ ਕਿ ਚਾਹ ਪੀ ਕੇ ਜਾਇਓ ਅੱਛਾ ਜੀ ਕੋਈ ਗੱਲ ਨਹੀਂ ਆ ਜਾਓ ਚਾਹ ਵੀ ਪੀ ਲੈਂਦੇ ਆ ਚਲੋ ਵੈਸੇ ਬੰਦਾ ਤੂੰ ਘੈਂਟਾ ਉਦੋਂ ਲਈ ਸੌਰੀ ਮੈਂ ਕੁਝ ਜ਼ਿਆਦਾ ਹੀ ਬੋਲ ਗਈ ਸੀਗੀ ਕੋਈ ਗੱਲ ਨਹੀਂ ਜੀ ਬਹੁਤ ਦਿਲ ਤੇ ਨਾ ਲਾਇਆ ਕਰੋ ਚਲੋ ਚੱਲੀਏ ਹਾਂਜੀ ਉਹ ਕਰਿਓ ਆਂਟੀ ਜੀ ਆਂਟੀ ਜੀ ਕਰਿਓ ਬੇ ਆ ਜਾ ਸਾਹਮਣੇ ਤਾਂ ਬੈਠੀ ਆ ਉਹੀ ਬਾਜਾ ਮਾਰੀ ਜਾਂਦਾ ਗੇਟ ਅੱਗੇ ਖੜਿਆ ਪਾਰਟੀ ਫੇਰ ਵੀ ਪੁੱਛਣਾ ਦਾ ਬਣਦਾ ਮੇਰਾ ਚੱਲ ਕੋਈ ਨਾ ਪੁੱਤ ਹੋਰ ਦੱਸ ਚਾਹ ਲਿਆਵਾਂ ਕਿ ਦੁੱਧ ਚਾਹ ਤਾਂ ਸਾਰਾ ਕੁਝ ਬਾਅਦ ਚ ਪੀ ਲਾਂਗੇ ਪਹਿਲਾਂ ਮੈਨੂੰ ਐਂ ਦੱਸ ਜਿਹੜੀ ਆਪਣੀ ਕੁੜੀ ਆਈ ਹੈ ਇਹ ਕਿੱਥੋਂ ਹੈ ਇਹ ਤਾਂ ਮੇਰੀ ਭਤੀਜੀ ਹੈਗੀ ਪਿੰਡੋਂ ਆਈ ਆ ਪਿੰਡੋਂ ਸ਼ਹਿਰ ਦੂਰ ਪੈਂਦਾ ਸੀ ਆਪਣੇ ਨੇੜੇ ਪੈਂਦਾ ਹੈਗਾ ਤਾਂ ਕਰਕੇ ਉਰੇ ਆ ਰਹੀ ਹੈ ਮੇਰੇ ਲਈ ਨਾਲੇ ਮੈਂ ਇਕੱਲੀ ਸੀਗੀ ਜੀਜਾ ਲੱਗਿਆ ਰਹਿੰਦਾ ਮੇਰਾ ਇਕੱਲੀ ਦਾ ਅੱਛਾ ਤੁਸੀਂ ਜਦੋਂ ਕੱਲ ਗਏ ਹੋਏ ਸੀ ਬਾਹਰ ਹਾਂ ਆਪਣੇ ਘਰੇ ਕੋਈ ਮੁੰਡਾ ਆਇਆ ਸੀ ਮੁੰਡਾ ਆਇਆ ਸੀਗਾ ਹਾਂ ਘੰਟੇ ਬਾਅਦ ਗਿਆ ਹੈ ਉਰੋਂ ਮੈਂ ਉਹਨੂੰ ਰੋਕਿਆ ਵੀ ਸੀ ਪੁੱਛਿਆ ਸੀਗਾ ਹਾਂ ਉਹ ਕਹਿੰਦਾ ਮੈਂ ਤੁਹਾਡਾ ਰਿਸ਼ਤੇਦਾਰ ਹਾਂ ਪਰ ਮੈਨੂੰ ਉਹ ਲੱਗਿਆ ਨਹੀਂ ਮੈਨੂੰ ਕੋਈ ਦਾਲ 'ਚ ਕਾਲਾ ਲੱਗਦਾ ਤੁਸੀਂ ਕੁਛ ਪਤਾ ਕਰੋ ਇਹ ਜੀ ਗੱਲ ਤਾਂ ਹੈ ਨਹੀਂ ਗੀ ਅੱਛਾ ਆਂਟੀ ਉਹ ਤਾਂ ਕਹਿੰਦਾ ਸੀ ਮੇਰੀ ਮਾਸੀ ਨਾਲ ਫੋਨ ਤੇ ਗੱਲ ਹੋ ਗਈ ਤੁਹਾਡੇ ਨਾਲ ਹੋਈ ਨਹੀਂ ਕੋਈ ਗੱਲ ਨਾ ਪੁੱਤ ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਹੈਗੀ ਨਾਲੇ ਮੇਰੇ ਤਾਂ ਫੋਨ 'ਚੋਂ 3-4 ਦਿਨ ਹੋ ਗਏ ਪੈਸੇ ਖਤਮ ਹੋ ਰਹੇ ਨੇ ਮੈਂ ਤਾਂ ਘਰੀ ਧਰ ਗਈ ਦੀ ਫੋਨ ਨਾਲ ਵੀ ਨਹੀਂ ਲੈ ਕੇ ਗਈ ਆਂਟੀ ਮੈਨੂੰ ਗੜਬੜ ਲੱਗਦੀ ਕੁਛ ਤੁਸੀਂ ਪਤਾ ਕਰ ਲਓ ਨਾ ਭਾਈ ਮੈਨੂੰ ਲੱਗਦਾ ਤੈਨੂੰ ਕੋਈ ਭੁਲੇਖਾ ਪੈ ਗਿਆ ਉਹ ਨਹੀਂ ਆਂਟੀ ਭੁਲੇਖਾ ਕੋਈ ਨਹੀਂ ਪਿਆ ਮੈਂ ਉਹ 2 ਵਾਰੀ ਦੇਖਿਆ ਇੱਕ ਵਾਰੀ ਆਇਆ ਇੱਕ ਵਾਰੀ ਗਿਆ ਉਹ ਤਾਂ ਆਇਆ ਵੀ ਚੋਰਾ ਵਾਂਗੂ ਸੀ ਗਿਆ ਵੀ ਚੋਰਾ ਵਾਂਗੂ ਹੈ ਅੱਛਾ ਹਾਂਜੀ ਨਾ ਸਿਮਰ ਨੇ ਤਾਂ ਮੇਰੇ ਨਾਲ ਕੋਈ ਗੱਲ ਨਹੀਂ ਕਰੀ ਹੈਗੀ ਚੱਲ ਤੂੰ ਐਂ ਕਰ ਤੂੰ ਬਾਹਰੇ ਫਿਰਦਾ ਤੁਰਦਾ ਨਾ ਤੂੰ ਗੌਰ ਕਰੀ ਗੌਰ ਤਾਂ ਮੈਂ ਕਰ ਲੂੰ ਤੁਸੀਂ ਮੇਰੀ ਸਿਮਰ ਨਾਲ ਜਾਣ ਪਛਾਣ ਤਾਂ ਕਰਾਓ ਉਹ ਤਾਂ ਠੀਕ ਆ ਚੱਲ ਕੋਈ ਨਾ ਸਿਮਰ ਨਾ ਆਉਂਦੀ ਹੋਣੀ ਇੰਨੇ ਮੈਂ ਚਾਹ ਪਾਣੀ ਲਿਆਉਣੀ ਆ ਚਾਹ ਪਾਣੀ ਪੀ ਲਈ ਠੀਕ ਹੈ ਜੀ ਯਾਰ ਵੈਸੇ ਨਾ ਮੈਨੂੰ ਉਸ ਦਿਨ ਉਹ ਗੱਲ ਦਾ ਬਹੁਤ ਗੁੱਸਾ ਲੱਗਿਆ ਕੋਈ ਏਦਾਂ ਥੋੜੀ ਬੋਲਦਾ ਹੁੰਦਾ ਹੈਗਾ
लकीर तुम माफ भी कर दो ना, वो गल तो मैं कदों की भूल गई हाँ। वैसे ये गल छड्डो, आई दसो तुसी की करदे हो? ओए आपां दा करना की आ, सारा दिन सुते रहने आ ते सुपने लई जाने आ, इन्ने च ही टाइम पास हो जांदा है। हाँ हाँ, वैसे भी मुंडा दा इही काम आ, कुड़ी देखी नहीं ते प्रपोज पहला कर दिंदे आ ते प्यार उहनां नूं हो जांदा है। अच्छा, फीलिंग हो इन्नी फीलिंग ना लो जी, मैं तां मजाक करदा सीगा, वैसे इन्ने सोहणे भी नहीं हैगे जिन्ना तुसी समझदे हो। अच्छा ये गल, चलो ठीक है मैं तो चलनी हाँ। हो बस करो, गुस्सा ना करो, फुल भी कदे बदसूरत होए ने। की तू मैनू सच्ची नहीं तेरा पता लगता, तू तो इज्जत करदा जा बेइज्जती, उदा तो कहना स्पेशल पर्सन है तू मेरे लिए, कुछ लेके तो आया नहीं, चाह नाल फोकी प्याती आ, ना बिस्कुट ना भुजिया। हो तुसी हुकम तो करो, थोड़े वास्ते खोए दियां बर्फियां ले आवांगे। बस बस गल ना मार, आई कर मैनू अपना नंबर दे दे जे कोई जरूरी गल करनी पै जांदी आ। हाँ जी हाँ, असी तो वेट करांगे कि तुसी सानू कदों कॉल करोगे। चलो ठीक है फिर मैं जानी हाँ। ओके रुक जांदे थोड़ा टाइम और, जीजा लग रहा सी। नहीं नहीं बस ले आ गई मेरी लाडो रानी। आ गई पुत्त? हाँ जी। ले चंगा बैठ पुत्त, मैं चाह लिया देर वास्ते। ओफो बुआ जी नहीं, रुक के पियूंगी। लगता है शहरों सिमर रज के ही है, कुछ खा पी के ही है। सच्ची? नहीं नहीं बुआ जी, खाना तो किया, मैं कहा रेस्ट करके फिर पीऊंगी चाह। अच्छा वैसे बुआ जी ये कौन ने? ये तो पुत्त अपने गवांडियां दा मुंडा गा, जिहड़ा घर आ ना अपना किराए ते लैता होया, इन्हां दी है ये, बाली चंगे सुभाअ दा मुंडा गा। ठीक है होर चल आए कर पुत्त, तुसी बैठो मैं आउनी आ गल्लां बातां करूं। चंगा ठीक। ओ ठीक ठाक रहने? हाँ जी हाँ जी सारा कुछ ठीक है, तुसी दसो। केड़ी क्लास पढ़ रहे? मैं बीए च फर्स्ट च। सी वन ने बड़ा हो गए? मैंने इंपॉर्टेंट कॉल आ रही है, मैं फिर गल करनी है। चलो ठीक है, पता है मैंने जेड़ी कॉल आई है तेन, चल दस दिन मैं तेन जा। सिमर की चाल चलन ठीक नहीं लगती। क्यों की हो गया? वो मेरे कोले बैठी सी। हाँ ਉਹਨੂੰ ਫੋਨ ਆਇਆ ਉਹਦੇ ਉੱਪਰ ਮਾਈ ਲਵ ਲਿਖਿਆ ਸੀਗਾ। ਵੇ ਤੈਨੂੰ ਭੁਲੇਖਾ ਨਾ ਪੈ ਗਿਆ ਹੋਵੇ ਕੋਈ। ਆ ਭੂਆ ਜੀ ਮੰਮੀ ਨਾਲ ਗੱਲ ਕਰਿਓ। ਤੇਰੀ ਮੰਮੀ ਨਾਲ ਫੋਨ ਆ? ਹਾਂਜੀ। ਚਲ ਕੋਈ ਨਾ ਪੁੱਤ ਮੈਂ ਆਉਂਦੀ ਹਾਂ ਲੈ ਕੇ ਫੋਨ। ਹੈਲੋ ਹਾਂ ਭਾਬੀ ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ? ਠੀਕ ਹੋ? ਅੱਛਾ ਅੱਛਾ ਚਲ ਕੋਈ ਨਾ ਫਿਰ ਮੈਂ ਲਾਉਂਦੀ ਹਾਂ ਠਹਿਰ ਕੇ ਫੋਨ, ਤੈਨੂੰ ਲਵਾਉਂਦੀ ਹਾਂ ਨਾ, ਮੈਂ ਦੁਬਾਰੇ ਲਵਾ ਲੂੰਗੀ ਫੋਨ। ਠੀਕ ਆ ਚੰਗਾ। ਵੇ ਕੰਜਰਾ ਉਹਦੀ ਮਾਂ ਦਾ ਫੋਨ ਤੀਗਾ। ਪਤਾ ਨਹੀਂ ਲੱਗਿਆ ਜੀ, ਮੈਨੂੰ ਤਾਂ ਮਾਈ ਲਵ ਲਿਖਿਆ ਹੋਇਆ ਸੀ ਉੱਪਰ ਤਾਂ ਕਰਕੇ ਸ਼ੱਕ ਹੋ ਗਿਆ। ਵੇ ਤੁਹਾਡੀ ਮਾੜੀ ਸੋਚ ਆਹੀ, ਨਾ ਮਾਂ ਦੇ ਫੋਨ 'ਤੇ ਕੀ ਲਿਖ ਨਹੀਂ ਸਕਦੀ, ਕੁੜੀ ਦੀ ਗੁੱਤ ਨਹੀਂ ਪਾੜ ਦਿੰਦੀ ਮੈਂ ਤਾਂ। ਹੁਣ ਗਲਤੀ ਹੋ ਗਈ ਆਂਟੀ, ਤੈਨੂੰ ਪਤਾ ਮੇਰਾ ਸੁਭਾਅ ਕਿਹਾ ਜਾਗਾ, ਉਹ ਨਾ ਭਾਰੀ ਸੋਚਾਂ ਸੋਚਿਆ ਕਰੋ ਤੁਸੀਂ। ਕੋਈ ਜਾਂ ਤੇਰੇ ਸਰੀ ਪਿਆ ਤੇਰਾ ਵੀ। ਲੈ ਦੇਖ ਲਾ ਆ ਬੈਠੀ ਆ ਫੋਨ ਲਈ, ਹੋਰ ਤਾਂ ਤੇਰੇ ਕੋਲ ਕੰਮ ਨਹੀਂ ਪੁੱਤ, ਤੜਕੀ ਫੋਨ ਨਹੀਂ ਚਲਾਇਆ ਕਰਦੇ, ਕੰਮ ਕਰ ਲਿਆ ਕਰ ਕੋਈ ਨਾਲੇ ਕਰ ਦੇ। ਮੇਰੀ ਗੱਲ ਸੁਣ, ਮੈਂ ਤੇਰੀ ਦੂਜੀ ਭੂਆ ਲਵੇ ਜਾ ਕੇ ਆਉਂਦੀ ਹਾਂ, ਠੀਕ ਆ? ਮੈਨੂੰ ਕੰਮ ਆ ਥੋੜਾ ਜਿਹਾ, ਉਹਨੇ ਫੋਨ ਕਰਿਆ ਸੀਗਾ ਕਹਿੰਦੀ ਸਿਰ ਦਿਨੇ ਆ ਜਾ, ਪਤਾ ਨਹੀਂ ਕੀ ਕੰਮ ਆਗਾ। ਆਏ ਕਰੀ ਪੁੱਤ ਘਰ ਦਾ ਧਿਆਨ ਰੱਖੀ, ਚੰਗਾ? ਠੀਕ ਹੈ ਕੋਈ ਗੱਲ ਨਹੀਂ, ਗੇਟ ਲਾ ਕੇ ਰੱਖੀ ਪੁੱਤ। ਹਾਂਜੀ ਹਾਂਜੀ ਤੁਸੀਂ ਟੈਨਸ਼ਨ ਨਾ ਲਿਓ। ਹਾਂ ਠੀਕ ਆ ਪੁੱਤ, ਮੈਂ ਤਾਂ ਹੁਣ ਆ ਜਾਊਂਗੀ, ਸਿਆਣੀ ਬਣ ਕੇ ਰਹੀ ਮੇਰੀ ਧੀ। ਚੰਗਾ ਠੀਕ ਹੈ, ਆਹੋ ਹੁਣ ਆ ਜਾਊਂਗੀ, ਮੈਂ ਤਾਂ ਜ਼ਿਆਦਾ ਟਾਈਮ ਨਹੀਂ ਲਾਉਂਦੀ ਮੈਂ। ਠੀਕ ਹੈ ਭੂਆ ਜੀ। ਠੀਕ ਆ ਅੱਖ ਨੂੰ ਬਸ ਮੈਂ ਮੁੜੇ ਆਊਂਗੀ। ਹਾਂਜੀ ਹਾਂਜੀ। ਭੂਆ ਤਾਂ ਚਲੇ ਗਿਆ, ਆਏ ਕਰਦੀ ਹਾਂ ਮੈਂ ਯੂਵੀ ਨੂੰ ਕਾਲ ਕਰਦੀ ਹਾਂ। ਹੈਲੋ ਕਿਵੇਂ ਹੋ? ਮੇਰੀ ਗੱਲ ਸੁਣੋ, ਅੱਜ ਨਾ ਘਰੇ ਕੋਈ ਨਹੀਂ ਹੈਗਾ, ਆਏ ਕਰੋ ਤੁਸੀਂ ਸਾਡੇ ਘਰੇ ਆ ਜਾਓ। ਹਾਂ ਹੁਣੀ। ਠੀਕ ਹੈ ਜਲਦੀ ਆ ਜਾਓ। ਚਲ ਵਧੀਆ, ਭੂਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਯੂ ਵੀ ਆ ਜਾਵੇ ਬਸ।
सिमर सब बढ़िया ठीक है? हाँ ठीक है सब। अच्छा वैसे भूआ कितने गए ने? भूआ ना शाम नु आणगे, डोंट वरी, दूसरी भूआ कोल गई हुई है। अच्छा ओ यार गेट खड़ गया किसी ने, तू टेंशन ना ले, मैं हुनी देख के आनी हां। तेरी भूआ तो नहीं आएगी यार? नहीं नहीं भूआ नहीं हो सकती, भूआ तो कहंदी सी मैं शाम नु आऊंगी, तू बैठ इत्थे मैं आई। भूआ जी तुसी ਸਤਿਕਾਲ ਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ ਲਾਈਕ ਮੈਂ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੀਚੇ ਰੈੱਡ ਕਲਰ ਦਾ ਬਟਨ ਦਿੱਤਾ ਹੋਇਆ ਅਤੇ ਸਾਡਾ ਇੰਸਟਾਗ੍ਰਾਮ ਫੇਸ ਵੀ ਹੈਗਾ, ਉੱਥੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ ਅਤੇ ਜੇ ਕਿਸੇ ਫੀਮੇਲ ਮਾਡਲ ਨੇ ਕੰਮ ਕਰਨਾ ਹੋਵੇ ਤਾਂ ਥੱਲੇ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰ ਸਕਦਾ ਹੈ ਅਤੇ ਇੱਦਾਂ ਹੀ ਅਪਡੇਟ ਨਾਲ ਜੁੜੇ ਰਹੋ, ਨੋਟੀਫਿਕੇਸ਼ਨ ਬੈਲ 'ਤੇ ਆਲ 'ਤੇ ਕਲਿੱਕ ਕਰ ਲਓ। ਧੰਨਵਾਦ ਜੀ। ਅੱਛਾ ਉਹ ਯਾਰ ਗੇਟ ਖੜ ਗਿਆ ਕਿਸੇ ਨੇ, ਤੂੰ ਟੈਨਸ਼ਨ ਨਾ ਲੈ, ਮੈਂ ਹੁਣੇ ਦੇਖ ਕੇ ਆਉਂਦੀ ਹਾਂ। ਤੇਰੀ ਭੂਆ ਤਾਂ ਨਹੀਂ ਆਈ ਯਾਰ? ਨਹੀਂ ਨਹੀਂ ਭੂਆ ਨਹੀਂ ਹੋ ਸਕਦੀ, ਭੂਆ ਤਾਂ ਕਹਿੰਦੇ ਸੀ ਮੈਂ ਸ਼ਾਮ ਨੂੰ ਆਉਂਗੀ, ਤੂੰ ਬੈਠ ਇੱਥੇ ਮੈਂ ਆਈ। ਭੂਆ ਜੀ ਤੁਸੀਂ ਨਹੀਂ? ਹਾਂ ਧੀਏ ਮੈਂ ਹੀ ਆ, ਕੀ ਗੱਲ ਆ, ਕਦੇ ਦੇਖੀ ਨੀ ਤੂੰ ਤਾਂ ਕਿਵੇਂ ਕਰਨ ਲੱਗ ਰਹੀ ਹੈਗੀ। ਭੂਆ ਜੀ ਤੁਸੀਂ ਤਾਂ ਕਹਿੰਦੇ ਸੀਗੇ ਕਿ ਮੈਂ ਸ਼ਾਮ ਨੂੰ ਆਉਂਗੀ। ਉਹ ਤਾਂ ਬੱਸ ਨਹੀਂ ਮਿਲੀ ਹੈਗੀ, ਬੱਸ ਟੱਪ ਗਈ, ਮੈਂ ਹੋਰ ਜੇ ਦੂਜੀ ਬੱਸ ਤੇ ਜਾਊਂਗੀ ਕਿ ਵੇਲਾ ਹੋ ਜਾਊਗਾ। ठीक हैगा ना, घरे दस की लेना आ, नहीं अकल नूं हथ मार, नहीं अकल नूं हथ मार, लोग की कहणगे, मूंह जोड़ जोड़ गल्लां करनगे नहीं चलता है। ਆਪਦਾ ਧਿਆਨ ਰੱਖੀ, ਚੱਲ ਇੱਥੋਂ ਹੁਣ। ਗੱਲ ਸੁਣ ਕੁੜੀਏ, ਜੇ ਉਰੇ ਰਹਿਣਾ ਨਾ ਧਿਆਨ ਨਾਲ ਰਹਿ, ਠੀਕ ਆ, ਨਾਲੇ ਲੋਕ ਗੱਲਾਂ ਬਣਾਉਣਗੇ, ਕੱਲ ਨੂੰ ਮੈਨੂੰ ਕਹਿ ਦੇਣਗੇ ਦੂਰੇ ਕੁੜੀ ਰੱਖੀ ਦੀਗੀ। ਭੂਆ ਜੀ ਤੁਸੀਂ ਤਾਂ ਐਵੇਂ ਗੱਲ ਵਧਾਈ ਜਾਂਦੇ ਹੋ, ਤੁਸੀਂ ਵੀ ਤਾਂ ਸ਼ਹਿਰ 'ਚ ਰਹਿ ਕੇ ਆਏ ਹੋ, ਤੁਹਾਡੀ ਇੰਨੀ ਮਾੜੀ ਸੋਚ ਕਿਵੇਂ ਹੋ ਸਕਦੀ ਆ? ਮੈਨੂੰ ਨਹੀਂ ਪਤਾ ਹੈਗਾ, ਠੀਕ ਆ, ਤੂੰ ਆਪਦੀ ਸੋਚ ਆਪਦੇ ਕੋਲੇ ਰੱਖ, ਨਾਲੇ ਮੇਰੀ ਗੱਲ ਸੁਣ, ਅੱਜ ਤੱਕ ਮੈਂ ਤਾਂ ਪਿੰਡ 'ਚ ਕਿਸੇ ਤੋਂ ਉਈ ਨਹੀਂ ਓਏ ਕਹਾਇਆ ਹੈਗਾ, ਤੇਰੇ ਫੁੱਫੜ ਨੂੰ ਪੁੱਛ ਕੇ ਦੇਖਣੀ ਚਾਹੀ, ਠੀਕ ਆ, ਕੱਲ ਨੂੰ ਮੈਨੂੰ ਅਗਲਾ ਕਹਿ ਦੂਗਾ ਜੇ ਕੋਈ ਉਨੀ ਨਿੱਕੀ ਗੱਲ ਹੋ ਗਈ ਵੀ ਭੂਆ ਕੋਲੇ ਕੁੜੀ ਰਹਿੰਦੀ ਤੀਗੀ। ਕੋਈ ਗੱਲ ਨਹੀਂ ਭੂਆ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਕਾਲਜ ਦਾ ਕੰਮ ਨਾ ਕਾਲਜ ਹੀ ਕਰਕੇ ਆਉਂਗੀ। ਹਾਂ ਧਿਆਨ ਰੱਖੀ, ਠੀਕ ਆ, ਕੰਨ ਖੋਲ ਕੇ ਸਮਾਰ ਕੇ ਸੁਣ ਲੈ ਮੇਰੀ ਗੱਲ। ਠੀਕ ਹੈ ਭੂਆ ਜੀ। ਤੂੰ ਤਾਂ ਮੇਰੀ ਜਾਨ ਹੀ ਕੱਢ ਕੇ ਰੱਖਤੀ, ਐਦਾਂ ਕੌਣ ਡਰਾਉਂਦਾ ਹੁੰਦਾ? ਉਹ ਤੂੰ ਮੈਨੂੰ ਐਂ ਦੱਸ, ਆਹ ਫੋਨ ਗੋਦੀ 'ਚ ਰੱਖੀ ਬੈਠੀ ਆ, ਮੈਂ ਤੈਨੂੰ ਕਿੰਨੇ ਫੋਨ ਕਰ ਲਏ, ਚੱਕਿਆ ਕਿਉਂ ਨਹੀਂ? ਪਹਿਲਾਂ ਮੈਨੂੰ ਐਂ ਦੱਸ, ਤੂੰ ਮੈਨੂੰ ਫੋਨ ਕਿਉਂ ਕੀਤਾ, ਕੋਈ ਕੰਮ ਸੀ? ਉਹ ਯਾਰ ਕੰਮ ਨਹੀਂ ਸੀਗਾ, ਮੇਰਾ ਨਾ ਮੂਡ ਜਿਹਾ ਠੀਕ ਨਹੀਂ ਸੀਗਾ, ਮੈਂ ਸੋਚਿਆ ਤੇਰੇ ਕੋਲ ਵਗ ਜਾਂ, ਨਾਲੇ ਚਾਰ ਮਿੱਠੀਆਂ ਮਿੱਠੀਆਂ ਗੱਲਾਂ ਕਰ ਆਉਂਗਾ, ਮੇਰਾ ਮੂਡ ਜਿਹਾ ਸੈੱਟ ਹੋ ਜੂ। ਹਾਂ ਹਾਂ, ਮੇਰੇ 'ਚ ਇੱਦਾਂ ਦਾ ਕਿਹੜਾ ਜਾਦੂ ਜਿਹਦੇ ਨਾਲ ਤੇਰਾ ਗੱਲ ਕਰਨਾ ਮੂਡ ਸੈੱਟ ਹੋ ਜੂ? ਓਏ ਜਾਦੂ ਦਾ ਤਾਂ ਪਤਾ ਨਹੀਂ ਹੈਗਾ, ਪਰ ਜਦੋਂ ਤੇਰੇ ਨਾਲ ਗੱਲਾਂ ਕਰਦਾ ਨਾ, ਸਾਲੇ ਦਾ ਦਿਲ ਉੱਡੂ ਉੱਡੂ ਕਰਦਾ ਹੈਗਾ, ਸੌਂ ਲੱਗੇ। ਹਾਂ ਬਸ ਬਸ ਗੱਲਾਂ ਨਾ ਮਾਰ, ਪਹਿਲਾਂ ਮੈਨੂੰ ਐਂ ਦੱਸ ਤੇਰੀ ਕੋਈ ਜੀ ਐਫ ਹੈਗੀ? ਓ ਯਾਰ ਹਾਲੇ ਤੱਕ ਤਾਂ ਆਪਾਂ ਸਿੰਗਲ ਹਾਂ, ਮੈਂ ਸੋਚ ਰਿਹਾ ਵੀ ਜੇ ਕੋਈ ਬਣ ਜੇ, ਨਾਲੇ ਤੂੰ ਐਂ ਦੱਸ ਤੇਰਾ ਤਾਂ ਪੱਕਾ ਫੇਰ ਚੱਲਦਾ ਹੋ ਕਿਤੇ ਨਾ ਕਿਤੇ? ਨਹੀਂ ਮੇਰਾ ਬਸ ਬੈਸਟ ਫਰੈਂਡ ਨੇ, ਉਸ ਤੋਂ ਵਰਗੇ ਕੁਝ ਨਹੀਂ, ਪਿਆਰ ਵਾਲਾ ਤਾਂ ਕੋਈ ਸੀਨ ਹੀ ਨਹੀਂ ਹੈਗਾ ਜਿਹਦੇ ਨਾਲ ਮੈਂ ਲਾਈਫ ਸਪੈਂਡ ਕਰਾਂ। ਅੱਛਾ ਫਿਰ ਤਾਂ ਲਿਸਟ ਫੁੱਲ ਨਹੀਂ ਹੋਈ ਹਲੇ, ਕੀ ਪਤਾ ਸਾਡਾ ਚਾਂਸ ਵੀ ਪੈ ਸਕਦਾ, ਉਹ ਦੇਖ ਲਿਓ ਜੇ ਤੁਹਾਡੇ ਪਿਆਰ ਦੀ ਲਿਸਟ 'ਚ ਕਿਤੇ ਦਾਸ ਦਾ ਨਾਮ ਹੀ ਆ ਜੇ। ਹਾਂ ਹਾਂ, ਜੇ ਤਾਂ ਦੂਜੇ ਟਰਾਈਆਂ ਮਾਰਦੇ ਤਾਂ ਤੁਸੀਂ ਵੀ ਲੱਗ ਜਾਓ, ਕੀ ਪਤਾ ਤੁਹਾਡੀ ਕਿਸਮਤ ਹੀ ਖੁੱਲ ਜੇ। ਯਾਰ ਕਿਸਮਤ ਦਾ ਤਾਂ ਪਤਾ ਨਹੀਂ, ਤੂੰ ਮੈਨੂੰ ਇਹ ਦੱਸ ਕਿ ਮੈਂ ਤੈਨੂੰ ਕਿੱਦਾਂ ਦਾ ਲੱਗਦਾ ਜਾਂ ਠੀਕ ਠਾਕ ਜਾਈ ਬਸ। ਵੈਸੇ ਤੁਹਾਡਾ ਨੇਚਰ ਬਹੁਤ ਵਧੀਆ ਅਤੇ ਆਪਾਂ ਬੈਸਟ ਫਰੈਂਡ ਆ, ਪਰ ਪਿਆਰ ਤਾਂ ਅਚਾਨਕ ਹੁੰਦਾ, ਇੱਦਾਂ ਨਹੀਂ ਹੁੰਦਾ। ਅੱਛਾ ਜੀ, ਦੇਖ ਲਾ ਸੋਚ ਲਾ, ਇੱਕ ਦਿਨ ਮੇਰੇ ਕੋਲ ਹੀ ਆਵੇਗੀ ਪਿਆਰ ਦੀ ਪਿਆਲੀ ਲੈ ਕੇ, ਫਿਰ ਉਸ ਟਾਈਮ ਨਾ ਮੈਂ ਕੋਈ ਵੱਡੀ ਸਾਰੀ ਆਪਸ਼ਨ ਰੱਖੂੰਗਾ। ਭੁੱਲ ਜਾ, ਇੱਦਾਂ ਕਦੇ ਨਹੀਂ ਹੋਣ ਲੱਗਿਆ। ਵੈਸੇ ਹਾਂ, ਹੋ ਸਕਦਾ ਆਪਾਂ ਸਾਰੀ ਜ਼ਿੰਦਗੀ ਬੈਸਟ ਫਰੈਂਡ ਰਹੀਏ।
अच्छा जी ओ यार अपना तो सीधा जिहा सुभाअ है सीधे सदे जे बंदे आ जे कोई अपना करदा है आपां उहदा दुगना करदे आ जे कोई मतलब जा कढे आपां नूं कोई किसे तक मतलब नहीं कोई लालच नहीं आपां तां आपदी जिंदगी जिउंदे आ वधिया गल आ वैसे भी मुंडे कई किस्मां दे हुंदे ने पता नहीं की कुछ करदे फिरदे आ ਹੋਰ ਆਂਟੀ ਜੀ ਹੁਣ ਤਾਂ ਤੁਹਾਡਾ ਹੀ ਵਧੀਆ ਟਾਈਮ ਪਾਸ ਹੁੰਦਾ ਸਿਮਰ ਕਰਕੇ ਹੋਰ ਪੁੱਤ ਹੁਣ ਦਾ ਜੀ ਲੱਗਣ ਲੱਗ ਗਿਆ ਮੇਰਾ ਵੀ ਨਾਲੇ ਦੋਨਾਂ ਭੂਆ ਭਤੀਜੀਆਂ ਦਾ ਟਾਈਮ ਪਾਸ ਹੋ ਜੂਗਾ ਹੋਰ ਕੀ ਹੈਗਾ ਹੁਣ ਤਾਂ ਮੇਰਾ ਜੀ ਲੱਗ ਜਾਂਦਾ ਹੈਗਾ ਨਾਲੇ ਸੁੱਖ ਨਾਲ ਹੱਸਦੀ ਖੇਡਦੀ ਰਹਿੰਦੇ ਆ ਸਾਰਾ ਦਿਨ ਵਿਹੜੇ 'ਚ ਰੌਣਕ ਲਾਈ ਰੱਖਦੀ ਹੈਗੀ ਇਹ ਤਾਂ ਗੱਲ ਹੈ ਜੀ ਹੋਰ ਮੈਂ ਇੱਕ ਗੱਲ ਕਹਿੰਦਾ ਸੀ ਤੁਹਾਨੂੰ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਟਾਈਮ ਮਾੜਾ ਹੈਗਾ ਆਹ ਦੋਸਤੀਆਂ ਦਾਸਤੀਆਂ ਵਾਲਾ ਕੰਮ ਹੈ ਨਹੀਂਗਾ ਸਿਮਰ ਜਿਵੇਂ ਦੋਸਤੀ ਕਰਦੀ ਫਿਰਦੀ ਰਹਿੰਦੀ ਕਦੇ ਆਹ ਮੁੰਡੇ ਨਾਲ ਦੋਸਤੀ ਕਰ ਲਈ ਤੁਸੀਂ ਉਹਦੇ ਟਾਈਮ ਨਾਲ ਹੱਥ ਪੀਲੇ ਕਰ ਦਿਓ ਉਹ ਤਾਂ ਪੁੱਤ ਤੇਰੀ ਗੱਲ ਠੀਕ ਆ ਟਾਈਮ ਤਾਂ ਹੈ ਨਹੀਂਗਾ ਨਾਲੇ ਆਪਣੇ ਪਿੰਡਾਂ ਦੇ ਮਾਹੌਲ ਦਾ ਤੈਨੂੰ ਪਤਾ ਹੀ ਆਗਾ ਪਰ ਕੀ ਕਰਾਂ ਪੁੱਤ ਹੱਥ ਪੀਲੇ ਕਰਨ ਦਾ ਮੇਰਾ ਵੀ ਬਥੇਰਾ ਜੀ ਕਰਦਾ ਗਾ ਹੁਣ ਵਿਆਹਣ ਯੋਗ ਆ ਗਈ ਸੁੱਖ ਨਾਲ ਪਰ ਫਿਰ ਜੇ ਕੋਈ ਮੁੰਡਾ ਹੋਊਗਾ ਪੁੱਤ ਕੋਈ ਵਧੀਆ ਜਾ ਵਧੀਆ ਦੇਖ ਕੇ ਕਰਿਆ ਜਾਊਗਾ ਤੁਹਾਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਮੁੰਡੇ ਵੀ ਨਸ਼ੇ ਪੱਤੇ ਵਾਲੇ ਲਾਗੇ ਕਰਨਾ ਸਹੀ ਗੱਲ ਹੈ ਹੋਰ ਆਂਟੀ ਮੈਂ ਤੁਹਾਨੂੰ ਇੱਕ ਗੱਲ ਕਹਿੰਦਾ ਸੀ ਗੁੱਸਾ ਤਾਂ ਨਹੀਂ ਕਰਦੇ ਪੁੱਤ ਗੁੱਸੇ ਵਾਲੀ ਕੀ ਗੱਲ ਆ ਗਈ ਤੂੰ ਦੱਸ ਮੈਨੂੰ ਕੀ ਗੱਲ ਆ ਦਿਲ 'ਚ ਗੱਲ ਨਹੀਂ ਰੱਖਿਆ ਕਰਦੇ ਨਾਲੇ ਤੂੰ ਮੈਨੂੰ ਖੁੱਲ੍ਹ ਕੇ ਦੱਸ ਕੀ ਗੱਲ ਆ ਮੁੰਡਾ ਤਾਂ ਤੁਹਾਡੇ ਚਰਨਾਂ 'ਚ ਹੀ ਬੈਠਾ ਮੁੰਡਾ ਚਰਨਾਂ 'ਚ ਬੈਠਿਆ ਨਹੀਂ ਮੈਂ ਮਰ ਜਾਵਾਂ ਸੱਦ ਕੇ ਜਾਵਾਂ ਅੱਛਾ ਤੂੰ ਆਏ ਕਹਿਣਾ ਗਾ ਸੁੱਖ ਨਾਲ ਵੀ ਮੇਰਾ ਵਿਆਹ ਕਰ ਦੇ ਸਿਮਰ ਨਾਲ ਹਾਂਜੀ ਮੈਨੂੰ ਬਹੁਤ ਪਸੰਦ ਵਧੀਆ ਲੱਗਦੇ ਤੈਨੂੰ ਸਿਮਰ ਨਾਲ ਹਾਂਜੀ ਅੱਛਾ ਅੱਛਾ ਖੁਸ਼ ਰੱਖੀ ਮੇਰੀ ਭਤੀਜੀ ਨੂੰ ਠੀਕ ਆ ਸਾਲ ਮੇਰਾ ਤਾਂ ਸੋਨੂੰ ਵੀ ਸਹਾਰਾ ਰਹੂਗਾ ਅੱਧੀ ਰਾਤ ਬੋਲ ਮਾਰ ਲੋ ਜੀ ਹਾਂ ਇਹ ਤਾਂ ਪੁੱਤ ਤੇਰੀ ਗੱਲ ਸਹੀ ਆ ਨੇੜੇ ਆ ਸੁੱਖ ਨਾਲ ਨਾਲੇ ਕਹਿੰਦੇ ਹੁੰਦੇ ਨੇ ਭੂਆ ਦੇ ਮਾਂਗਰ ਭਤੀਜੀ ਤਾਂ ਆਉਂਦੀ ਆਈ ਕੋਈ ਗੱਲ ਨਹੀਂ ਮੇਰੀ ਭਤੀਜੀ ਮੇਰੇ ਲਵੇ ਆ ਜੂਗੀ ਹੁਣ ਵੀ ਸੁੱਖ ਨਾਲ ਲਵੀ ਆ ਗਈ ਕਿਹੜਾ ਦੂਰ ਆ ਨਾਲੇ ਚੱਲ ਪਰਿਵਾਰ ਬਣ ਜੂ ਪਹਿਲਾਂ ਤੁਸੀਂ ਇਕੱਠੇ ਰਹਿੰਦੇ ਸੀ ਸਾਰੇ ਰਾਮ ਮਿਲ ਕੇ ਰਹਿੰਦੇ ਹਾਂ ਪੁੱਤ ਇਹ ਤਾਂ ਤੇਰੀ ਗੱਲ ਸਹੀ ਆ ਚੱਲ ਫਿਰ ਐਂ ਕਰਦੀ ਆ ਮੈਂ ਸਿਮਰ ਨਾਲ ਇੱਕ ਵਾਰੀ ਗੱਲ ਕਰਕੇ ਦੇਖਦੀ ਆਂਗੀ ਨਾਲੇ ਮੇਰੀ ਭਤੀਜੀ ਮੇਰੀ ਗੱਲ ਮੋੜਦੀ ਨਹੀਂ ਹੈਗੀ ਮੈਨੂੰ ਪਤਾਗਾ ਮੇਰੀ ਧੀ ਆ ਉਹ ਮੇਰੀ ਭਤੀਜੀ ਨਹੀਂ ਹੈਗੀ ਐਂ ਤਾਂ ਸਿਆਣੀ ਆ ਹਾਂ ਨਾ ਸਿਆਣੀ ਆ ਸਮਝਦਾਰ ਆ ਗਈ ਨਾਲੇ ਤਾਂ ਮੇਰੀ ਗੱਲ ਸੁਣ ਤੇਰੇ ਮਾਂ-ਬਾਪ ਮੰਨ ਜਾਣਗੇ ਰਿਸ਼ਤੇ ਨੂੰ ਹਾਂਜੀ ਇਸ ਨੂੰ ਪਤਾ ਹੈਗਾ ਆਪਣਾ ਪਰਿਵਾਰ ਕਿੰਨਾ ਠੰਡਾ ਉਹ ਤਾਂ ਠੀਕ ਆ ਪੁੱਤ ਨਾਲੇ ਨਸਾ ਪੱਤਾ ਤਾਂ ਨਹੀਂ ਕੋਈ ਪੁੱਤ ਤੂੰ ਤਾਂ ਨਹੀਂ ਕਰਦਾ ਹੈਗਾ ਹੁਣ ਤਾਂ ਮੈਨੂੰ ਤੇਰੇ ਤੇ ਮਾਣ ਆਗਾ ਤੁਹਾਡੇ ਸਾਹਮਣੇ ਤਾਂ ਰਹਿਨੇ ਆਂਟੀ ਤੁਸੀਂ ਸਾਡੇ ਪਰਿਵਾਰ ਦੇ ਵਿੱਚ ਤਾਂ ਰਹਿਨੇ ਹੋ ਨਾ ਆਪਣੇ ਦਾ ਕਿਸੇ ਨੇ ਪੀੜੀਆਂ ਤੋਂ ਨਸ਼ਾ ਨਹੀਂ ਕੀਤਾ ਹਾਂ ਨਾਲੇ ਪੁੱਤ ਉਂ ਹੀ ਲੱਗਦਾ ਗਾ ਮੈਨੂੰ ਦੇਖਣ ਨੂੰ ਕੀ ਆ ਇਹੀ ਆ ਜਵਾਖੜੀ ਚਾਹ ਲੈ ਕੇ ਆਵਾਂ ਪੁੱਤ ਨਾ ਆਂਟੀ ਹੁਣ ਤਾਂ ਲੱਡੂਆਂ ਨਾਲ ਹੀ ਚਾਹ ਪੀਵਾਂਗੇ ਮੈਂ ਤੁਸੀਂ ਤਿਆਰੀ ਕਰੋ ਨਹੀਂ ਮੈਂ ਮਰ ਜਾ ਦੇਖ ਕਿਵੇਂ ਚੌੜਾ ਹੋ ਰਿਹਾ ਜਿਵੇਂ ਕੋਈ ਖਜ਼ਾਨਾ ਹੱਥ ਲੱਗਿਆ ਹੁੰਦਾ ਆ ਹੋਰ ਜੀ ਬਹੁਤ ਪਸੰਦ ਕਰਦਾ ਹਾਂ ਅੱਛਾ ਨਹੀਂ ਮੈਂ ਮਰ ਜਾ ਤੈਨੂੰ ਤਾਂ ਇਹ ਹੋ ਰਿਹਾ ਵੀ ਅੱਜੇ ਲੈ ਜਾ ਮੈਂ ਉਹਨੂੰ ਦੇਖ ਲਾ ਸਿਮਰ ਨੂੰ ਹੈ ਕੋਈ ਗੱਲ ਨਹੀਂ ਪੁੱਤ ਹੌਸਲਾ ਰੱਖ ਮੇਰੇ ਕਣੀਆਂ ਦਾ ਨਾ ਪੱਕੀ ਹਾਂਗੀ ਐਵੇਂ ਤਾਂ ਮੈਨੂੰ ਮਾਣ ਹੈ ਮੇਰੀ ਆਂਟੀ ਤੇ ਅੱਛਾ ਠੀਕ ਆ ਮੈਨੂੰ ਪਤਾ ਤੀਗਾ ਤਾਂ ਹੀ ਗੱਲ ਛੇੜੀ ਆ ਤਾਂ ਉਰੇ ਆ ਕੇ ਮੇਰੇ ਲਵੇ ਚੱਲ ਕੋਈ ਨਾ ਪੁੱਤ ਹੈ ਕੋਈ ਨਾ ਹੌਸਲਾ ਰੱਖ ਤੂੰ ਗੱਲ ਕਰ ਤੇਰੀ ਮੰਮੀ ਡੈਡੀ ਨਾਲ ਠੀਕ ਆ ਮੈਂ ਮੰਮੀ ਡੈਡੀ ਨਾਲ ਗੱਲ ਕਰ ਲੈਣਾ ਹਾਂ ਬਸ ਸਾਡੇ ਕਣੀ ਉਹ ਹਾਂਗੀ ਪੱਕੇ ਹੁਣ ਤੁਸੀਂ ਪੱਕੇ ਰਹੋ ਦੇਖੀ ਨਾ ਮੈਂ ਤਾਂ ਜਮਾ ਇੱਟ ਵਰਗੀ ਪੱਕੀ ਗੱਲ ਆ ਗਈ ਮੇਰੇ ਕਣੀਆਂ ਤਾਂ ਠੀਕ ਆ ਪੱਕਾ ਆ ਜਮਾ ਹਾਂ ਚੰਗਾ ਠੀਕ ਆ ਪੁੱਤ ਲੈ ਸੋ ਕਰਾਂ ਪਰਮਾਤਮਾ ਇਹ ਵਾਹਿਗੁਰੂ ਤੈਂ ਬਾਹਲੀ ਵਧੀਆ ਸੁਣ ਲਈ ਆ ਤਾਂ ਮੇਰੀ ਧੀ ਵਾਸਤੇ ਮੁੰਡਾ ਵੀ ਨਰਮਾ ਸੁੱਖ ਨਾਲ ਵਧੀਆ ਗਾ ਸਾਊ ਹੈਗਾ ਨਾਲੇ ਘਰ ਪਰਿਵਾਰ ਵੀ ਬਹੁਤ ਵਧੀਆ ਇਹਨਾਂ ਦਾ ਚਲੋ ਮੈਂ ਸਿਮਰ ਨਾਲ ਕਰਦੀ ਹਾਂ ਗੱਲ ਹਾਂਜੀ ਕਿਰਤ ਕਿਵੇਂ ਹੋ ਮੈਂ ਵਧੀਆ ਤੁਸੀਂ ਦੱਸੋ ਕਿੱਥੇ ਹੋ ਤੁਸੀਂ ਓ ਯਾਰ ਮੈਂ ਕਿੱਥੇ ਹੋਣਾ ਪਤਾ ਵਿਹਲੇ ਆ ਘਰੇ ਹੀ ਸੀਗਾ ਬੋਰ ਹੋਈ ਜਾਂਦੀ ਆ ਮੈਂ ਸੋਚਿਆ ਚਲ ਕਿਰਤ ਨੂੰ ਪੁੱਛਦੇ ਆ ਕਿਤੇ ਘੁੰਮ ਆਉਂਦੇ ਆ ਪਰ ਘੁੰਮਣ ਨੂੰ ਕਿਹੜਾ ਸਾਡੇ ਨਾਲ ਫਿਲਮ ਦੇਖ ਆਉਂਗੇ ਤੁਸੀਂ ਨਾ ਫਿਲਮ ਦਿਖਾਉਣ ਵਾਲੇ ਬਣੋ ਅਸੀਂ ਤਾਂ ਤਿਆਰ ਬੈਠੇ ਆ ਦੇਖਣ ਨੂੰ ਚਲੋ ਕੋਈ ਨਹੀਂ ਮੈਂ ਵੀ ਆਉਣਾ ਫਿਰ ਤਿਆਰ ਹੋ ਕੇ ਅੱਛਾ ਚਲ ਐਂ ਕਰ ਆ ਜਾ ਮੈਂ ਬੱਸ ਸਟੈਂਡ ਤੇ ਮਿਲੂੰਗੀ ਤੈਨੂੰ ਮਿਲਦੇ ਆ ਆਪਾਂ ਓਕੇ ਵੈਸੇ ਕਿਰਤ ਮੂਵੀ ਕਿੰਨੀ ਵਧੀਆ ਸੀ ਨਾ ਸਹੀ ਗੱਲ ਆ ਯਾਰ ਹਨਾ ਲਵ ਸੀਨ ਇੰਟਰਸਟਿਡ ਸੀਗੇ ਇਹ ਤਾਂ ਗੱਲ ਹੈ ਉਹ ਯਾਰ ਐਦਾਂ ਨਾ ਮੈਂ ਨਾ ਕਦੇ ਕਿਸੇ ਕੁੜੀ ਨਾਲ ਫਿਲਮ ਦੇਖਣ ਨਹੀਂ ਗਿਆ ਮਾਵਾ ਯਾਰਾਂ ਦੋਸਤਾਂ ਨਾਲ ਹੀ ਉਹ ਹਾਂ ਸੱਚ ਯਾਰ ਮੈਂ ਸੂਟ ਲੈਣਾ ਭੁੱਲ ਗਈ ਮੈਂ ਐਂ ਕਰਦੇ ਆਪਾਂ ਸ਼ਾਪਿੰਗ ਕਰਨ ਚੱਲੀ ਲੈ ਕਿਰਤ ਇੰਨੇ ਮਹਿੰਗੇ ਸੂਟ ਲੈ ਕੇ ਦੇਂਦੇ ਕੀ ਲੋੜ ਸੀਗੀ ਉਹ ਯਾਰ ਜਦੋਂ ਫਰੈਂਡ ਨੇ ਗਿਫਟ ਹੀ ਕਰਤਾ ਤਾਂ ਮਹਿੰਗਾ ਸਸਤਾ ਕੀ ਦੇਖਣਾ ਇਹ ਦੱਸੀ ਪਹਿਲਾਂ ਹਾਂ ਇਹ ਤਾਂ ਹੈ ਵੈਸੇ ਯੂਵੀ ਨੇ ਮੈਨੂੰ ਕਦੇ ਕੋਈ ਗਿਫਟ ਨਹੀਂ ਲੈ ਕੇ ਦਿੱਤਾ ਮੈਨੂੰ ਕਿੰਨੇ ਗਿਫਟਸ ਦਿੱਤੇ ਆ ਦੇਖ ਲੈ ਕਿਰਤ ਕੀ ਸੋਚਣ ਲੱਗੀ ਓਹੋ ਇੱਧਰ ਆ ਆਪਣੀ ਬਾਈਕ ਆ ਖੜੀ ਆ ਉਹ ਮੈਂ ਇਹ ਸੋਚ ਰਹੀ ਸੀ ਕਿੰਨਾ ਸੋਹਣਾ ਸੂਟ ਹੈ ਨਾ
सूट तो बड़ा सोहना बई, बड़े गिफ्ट दवाए जा रहे हैं ना सानू पार्टी देने वाले, तेरे पैसे मुक जाने इधर बई, बड़िया प्रमोशन चल रही ने, क्या चक्कर है ना? तेन शर्म नहीं आती जिथे असी जाने पिछे पिछे आ जाना मुँह चक के? ओ यार ये कुछ नहीं, पांच चार थप्पड़ ते कदा टंबा पाड़दा। ओ यार मैं तो ऐ देखदा सी, मैं कहा प्रेमी जोड़ा शॉपिंगा शुपिंगा करदा फिरदा, असां तुसी फिल्म भी देख के आए होणे हैना? लै तू तो साडी जासूसी करदा फिरदा ना कि असीं फिल्म देख के आए आ। तैनूं की पता ओए भी असीं फिल्म ही देख के आए आ। ओ जदों आए जांदे हुंदे ना मुंडे कुड़ियां फिल्म भी तो देख के आउंदे होणे, ऐ दस दो किहड़ी फिल्म देख के आए हो? तूं आपदे कम तक मतलब रख, नाले इत्थे साडे पिछे की की करदा फिरदा है? मैनूं तां समझ नहीं आउंदी, रोज बकवास करवाउण आ जांदा है इह। ओ यार मैं तो उधरों आई आंदा सीगा थोनूं देख लिया यार, होर दस मैं क्या, चल बेचारा चार पांच हासियां खेडियां कर लां, कदे हस भी लिया कर रोंदे चेहरे। ओ चल मेरी गल सुन, अज तो बाद ना मेरे नाल कोई बदतमीजी ना करी, ठीक है? ते कुड़ियां दी रिस्पैक्ट करी, आपां फ्रेंड्स बन जांदे आ, ठीक है? ओके जी, मैं कहड़ा पहला थोड़े रोड़े मारदा सीगा, सत श्री अकाल ही बुलाउंदा सीगा। ठीक है ठीक है जी, ध्यान रखिया करो मेरे आलूआं, कल्ले कल्ले खेडियां करी जांदे। भग जा भग जा। ਦੇਖਿਆ ਕੀ ਅਜੀਬ ਜਿਹੀ ਹਰਕਤ ਕਰੀ ਜਾ ਰਿਹਾ, ਕੀ ਆਈਟਮ ਆ, ਮੈਨੂੰ ਇੱਥੇ ਤਾਂ ਕੋਈ ਕਾਣ ਮੀਨ ਲੱਗਦਾ ਯਾਰ। ਚੱਲ ਛੱਡ ਚੱਲ ਚੱਲੀਏ, ਪਾਗਲ ਹੀ ਆ ਨਾ। ਸਤਿ ਸ੍ਰੀ ਅਕਾਲ ਆਂਟੀ ਜੀ। ਸਤਿ ਸ੍ਰੀ ਅਕਾਲ ਪੁੱਤ, ਹੋਰ ਦੱਸ ਕਿਵੇਂ ਆ? ਠੀਕ ਹੈ ਜੀ, ਤੁਸੀਂ ਦੱਸੋ ਠੀਕ ਹੋ? ਹਾਂ ਠੀਕ ਆ ਵਧੀਆ, ਕਿਵੇਂ ਆਉਣੇ ਹੋਏ? ਮੈਂ ਤਾਂ ਸਿਮਰ ਭਰੀ ਆਇਆ ਸੀ, ਤੁਸੀਂ ਕਰੀ ਗੱਲ? ਓਹੋ ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ, ਮੈਂ ਤਾਂ ਭੁੱਲੇ ਗਈ। ਚੱਲ ਤੂੰ ਐਂ ਕਰ, ਉਰੀ ਬੈਠ ਦੋ ਮਿੰਟ, ਮੈਂ ਹੁਣੀ ਆਉਂਦੀ ਹਾਂ ਪੁੱਛ ਕੇ। ਹੋਰ ਜੀ ਕਰੋ ਗੱਲ। ਬਣ ਜੇ ਸੱਚਾ ਪਾਤਸ਼ਾਹ ਗੱਲਬਾਤ, ਹੋ ਜੇ ਮਿਹਰ ਤੇਰੀ। ਲੈ ਮੇਰੀ ਧੀ ਪੜ੍ਹਨ ਲੱਗ ਰਹੀ ਆ, ਪੜ੍ਹ ਲਈ ਪੁੱਤ? ਬਸ ਪੂਆ ਜੀ ਪੜ੍ਹਦੀ ਸੀਗੀ, ਕੀ ਹੋ ਗਿਆ? ਹੋਇਆ ਤਾਂ ਕੁਛ ਨਹੀਂ ਪੁੱਤ, ਮੈਂ ਤਾਂ ਐਂ ਕਹਿੰਦੀ ਤੀ, ਉਹ ਮੁੰਡਾ ਦੇਖ ਆਪਣੇ, ਤੈਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਵਧੀਆ ਰਿਸ਼ਤਾ ਹੈਗਾ, ਦੇਖ ਰਿਸ਼ਤੇ ਵਾਸਤੇ ਪੁੱਛਦੀ ਤੈਨੂੰ, ਨਾਲੇ ਤੇਰੇ ਮੰਮੀ ਡੈਡੀ ਨਾਲ ਤਾਂ ਮੈਂ ਗੱਲ ਕਰ ਲਈ ਤੀਗੀ। ਪਰ ਭੂਆ ਜੀ ਮੈਂ ਪੜ੍ਹਨਾ ਸੀਗਾ। ਕੋਈ ਨਾ ਪੁੱਤ ਪੜ੍ਹਨੀ, ਇਹੀ ਜੀ ਕੀ ਗੱਲ ਆ ਗਈ? ਆਪਾਂ ਕੇਰਾ ਮੰਗਣਾ ਕਰ ਦਾਂਗੇ, ਮੰਗਣੇ ਹੀ ਕਰਕੇ ਭਾਵੇਂ ਦੋ ਸਾਲਾਂ ਨੂੰ ਵਿਆਹ ਕਰ ਦਈਏ। ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਸਹੀ ਲੱਗਦਾ। ਠੀਕ ਹੈ ਪੁੱਤ, ਚੰਗਾ ਪੁੱਤ ਐਂ ਕਰ, ਮੇਰੀ ਗੱਲ ਸੁਣ, ਤੂੰ ਬੈਠ ਉਰੇ, ਗੁਰੀ ਮੇਰੇ ਕੋਲ ਹੀ ਆਇਆ ਹੋਇਆ ਗਾ, ਮੈਂ ਉਹਨੂੰ ਭੇਜਦੀ ਹਾਂ ਉਰੇ, ਠੀਕ ਆ? ਤੁਸੀਂ ਗੱਲਬਾਤ ਕਰਨੀ ਹੋ। ਠੀਕ ਹੈ। ਹਾਂ ਚੰਗਾ ਪੁੱਤ। ਦੇਖ ਕਿਵੇਂ ਖੁਸ਼ ਹੋ ਰਿਹਾ ਹੈਗਾ, ਮੇਰੀ ਗੱਲ ਸੁਣ, ਮੈਂ ਤਾਂ ਪੁੱਤ ਗੱਲ ਕਰੀ ਆਈ। ਕੀ ਕਹਿੰਦੇ? ਹੈ ਤੂੰ ਐਂ ਕਰ, ਮੇਰੀ ਗੱਲ ਸੁਣ, ਹੁਣ ਤੂੰ ਜਾ ਭਲਾ, ਤੂੰ ਗੱਲ ਕਰਕੇ ਆ। ਠੀਕ ਹੈ ਜੀ। ਹਾਂ ਨਾਲੇ ਆਪਦੇ ਕੰਨੀ ਸੁਣੇਗਾ, ਨਾਲ ਜਦ ਫਰਕ ਪੈ ਜਾਂਦਾ ਹੁੰਦਾ ਹੈਗਾ। ਕੀ ਕਹਿੰਦੀ? ਮੰਨ ਜੂਗੀ? ਮੰਨੀ ਪਈ ਆ ਤੂੰ, ਜਾ ਤਾਂ ਸਹੀ। ਠੀਕ ਹੈ ਜੀ। ਹਾਂ ਜਾ। ਠੀਕ ਆ, ਪੈ ਜਾਣਾ ਕਿਵੇਂ ਹੱਸਦਾ ਹੈਗਾ, ਖੁਸ਼ ਹੋਇਆ ਪਿਆ ਹੈਗਾ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹਾਂਜੀ ਤੁਸੀਂ ਦੱਸੋ? ਵਧੀਆ ਜੀ ਵਧੀਆ। ਆਪਣੇ ਪਰਿਵਾਰ ਦੇ ਵਿੱਚ ਤੁਹਾਨੂੰ ਪਤਾ ਆਪਣੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ। ਹਾਂਜੀ। ਤੁਸੀਂ ਖੁਸ਼ ਹੋ? ਹਾਂਜੀ, ਬਸ ਮੈਂ ਇਹ ਗੱਲ ਕਹੂੰਗੀ ਕਿ ਮੈਂ ਹਜੇ ਪੜ੍ਹਨਾ, ਮਤਲਬ ਹੁਣੀ ਨਹੀਂ ਵਿਆਹ ਕਰਾਉਣਾ ਹੈਗਾ। ਉਹ ਕੋਈ ਗੱਲ ਨਹੀਂ, ਤੁਸੀਂ ਜਿੰਨਾ ਮਰਜ਼ੀ ਪੜ੍ਹ ਲਓ, ਆਪਾਂ ਇੱਕ ਵਾਰੀ ਮੰਗਣੀ ਕਰਵਾ ਲੈਂਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ। ਕੋਈ ਗੱਲ ਨਹੀਂ। ਠੀਕ ਹੈ, ਉੱਦਾਂ ਤਾਂ ਖੁਸ਼ ਹੋ ਤੁਸੀਂ? ਹਾਂਜੀ ਹਾਂਜੀ। ਤੁਹਾਡੇ ਪਾਸ ਦੇ ਵਿੱਚ ਤੁਹਾਡਾ ਕੋਈ ਫਰੈਂਡ ਤਾਂ ਨਹੀਂ? ਨਹੀਂ ਨਹੀਂ, ਬਸ ਮੈਂ ਫਰੈਂਡ ਤੱਕ ਹੀ ਸੀਮਤ ਰਹੀ ਹਾਂ, ਐਂਡ ਵਿਆਹ ਬਾਰੇ ਤਾਂ ਕਦੇ ਸੋਚਿਆ ਨਹੀਂ ਨਾ, ਪਿਆਰ ਵਗੈਰਾ ਕੁਛ ਵੀ ਨਹੀਂ ਸੀ ਇੱਦਾਂ ਦਾ। ਪੱਕਾ ਨਾ? ਹਾਂਜੀ ਹਾਂਜੀ। ਚਲੋ ਠੀਕ ਹੈ, ਤੁਹਾਡੇ ਵਿਚਾਰ ਤਾਂ ਵੈਸੇ ਵਧੀਆ, ਮੈਂ ਤਾਂ ਹੀ ਲਾਈਕ ਕਰਦਾ ਤੁਹਾਨੂੰ। ਠੀਕ ਹੈ ਚਲੋ ਵਧੀਆ, ਹੁਣ ਤਾਂ ਫਿਰ ਆਂਟੀ ਜੀ ਨਾਲ ਮੈਂ ਦੇਖੇ ਤੁਹਾਨੂੰ ਗੱਲ ਕਰਦੇ ਨੇ, ਬਹੁਤ ਵਧੀਆ ਲੱਗਿਆ ਤੁਹਾਡਾ ਨੇਚਰ ਵੀ। ਬਸ ਬਸ ਤੁਸੀਂ ਨਾ ਮੇਰੀ ਵਾਲੀ ਤਾਰੀਫ ਨਾ ਕਰੋ। ਮੈਂ ਐਵੇਂ ਕਹਿ ਰਿਹਾ ਸੀਗਾ, ਜੇ ਤੁਸੀਂ ਬੁਰਾ ਨਾ ਮੰਨੋ ਤਾਂ ਆਪਾਂ ਕਿਸੇ ਦਿਨ ਡਿਨਰ 'ਤੇ ਚੱਲਦੇ ਹਾਂ। ਮੈਨੂੰ ਨਾ ਸ਼ਾਮ ਨੂੰ ਜਾਣਾ ਪਸੰਦ ਨਹੀਂ ਹੈਗਾ, ਐਂ ਕਰਾਂਗੇ ਆਪਾਂ ਕਿਤੇ ਡੇ ਟਾਈਮ ਘੁੰਮੇ ਆਵਾਂਗੇ। ਚਲੋ ਠੀਕ ਹੈ। ਹਾਂਜੀ ਚੱਲੀਏ ਹੁਣ ਆਪਾਂ ਬਾਹਰ। ਹਾਂਜੀ ਹਾਂਜੀ ਚਲੋ ਚਲੋ। ਓਹੋ ਕਿਉਂ ਭਾਈ, ਮਿਲੇ ਥੋੜੇ ਦਿਲਾਂ ਦੇ ਵਿਚਾਰ? ਹਾਂਜੀ। ਅੱਛਾ। ਹਾਂ ਸਿਮਰ ਵੀ ਖੁਸ਼ ਨਹੀਂ ਜੀ ਪੂਰਾ। ਦੇਖ ਲਓ ਭਾਈ, ਹੁਣ ਤੁਸੀਂ ਆਪੇ ਸੋਚ ਲਓ, ਕੱਲ ਨੂੰ ਮੈਨੂੰ ਨਾ ਲਾਂਬਾ ਦੇ ਦਿਓ ਨਾ, ਜਮਾ ਓਕੇ ਰਿਪੋਰਟ ਹੈ ਜੀ। ਅੱਛਾ ਫਿਰ ਤਾਂ ਉਹ ਕੰਮਾਂ ਚੱਟ ਮੰਗਣੀ ਪੜੱਕ ਵਿਆ। ਹਾਂਜੀ ਹਾਂ, ਹੁਣ ਤਾਂ ਤੁਸੀਂ ਮਠਿਆਈਆਂ ਵੰਡਣ ਦੀ ਤਿਆਰੀ ਕਰੋ। ਕਰ ਲਈ ਤਿਆਰੀ ਫਿਰ? ਹਾਂਜੀ ਹਾਂ। ਚੱਲ ਫਿਰ ਐਂ ਕਰਦੀ ਆ, ਮੈਂ ਇਹਦੇ ਮੰਮੀ ਡੈਡੀ ਨੂੰ ਫੋਨ ਕਰਦੀ ਆਗੀ, ਉਹਨਾਂ ਨੂੰ ਵੀ ਬੁਲਾਉਂਦੀ ਆ ਫਿਰ। ਠੀਕ ਹੈ ਜੀ, ਨਾਲੇ ਮੈਂ ਵੀ ਘਰੇ ਗੱਲ ਕਰ ਲੈਂਦਾ। ਹਾਂ ਤੂੰ ਵੀ ਤੇਰੇ ਮੰਮੀ ਡੈਡੀ ਨਾਲ ਗੱਲ ਕਰ ਲੈ। ਹਾਂਜੀ ਹਾਂ। ਪੱਕੀ ਗੱਲ ਆ? ਪੱਕੀ। ਠੀਕ ਆ, ਮੈਂ ਪੱਕੀ ਸਮਝਾਂ? ਪੱਕਾ ਜੀ। ਚੰਗਾ ਜੀ ਫਿਰ ਮੈਂ ਚੱਲਦਾ। ਠੀਕ ਆ ਪੁੱਤ। ਚੰਗਾ ਜਾ।
नहीं तू चुप करी जी कि मैं बैठी हाँ कुछ नहीं मम्मी चलो ठीक है मैं पढ़ती हाँ चंगा ठीक है पढ़ ला संघ की कोड़ना की गल सिमरा तूरे बुलाया मिलने लई कोई काम सीगा यार मैं तेनू कहा सी ना घरे गल कर ला हुण मेरी परसों नू मंगणी आ हुण मैं की करा मैनू दस फिर तू की सोचा हाँ करती और मैं की कर दी मैं बहुत बहाने लाए भी मैं नहीं करवाना पर घर दे नहीं मानते मैं हाँ कर दी पर मैं हजे कहता कि साल ब्याह नहीं करवाना है अच्छा फिर चल तू ऐ कर मंगनी करा लै बाद विच भज के ब्याह करा लेंगे यार मेरी गल सुन तू घर दे मना ला मैं भज के ब्याह नहीं करवाना है ठीक है ना हुण तां चल मैं हाँ कर दी पर बंदा किसी काम का नहीं रहिंदा जे कोर्ट मैरिज करा लवे ओ यार फिर अपनी कास्ट भी लग है ना मेरे घर दे मन रहे ने अपने ही काम करना लगूगा नहीं यूवी मैं कोर्ट मैरिज नहीं करवानी हैगी कोशिश कर प्लीज मना ला कर दे यार उन नहीं मन दे है जे तेरी आई हिंडा फिर उत्थी करा ले जे तेरे घर दे कहंदे ने नहीं मैं दूर नहीं हो सकती हैगी जे प्यार किता है कट्ठे भी रहना तां भज के ब्याह कराने लगू तू गल सुन लै मेरी इक तुम भी पैसे चक लें करो करो मैं भी चक लूँ आप दोनों भज के ब्याह करा लेंगे चल ठीक है मैं ऐ कर दी हाँ देखते हूँ की बन दिया मैं तेन फोन पर दसूँगी सारा कुछ हजे मैं कुछ नहीं कह सकती भी किमें करना चल ठीक है चंगा मैं जाना फिर पार्टी पूर्टी कर दे नाले सानू भी तां भरजाई दे दर्शन करा दे पार्टी तेनू फुल कर दूं ठीक है पर एक गल दिमाग चो कढ दे केड़ी महबूब वाली हुण तू भरजाई समझा कर उहनू चल भरावा तेरी गल मान लैने यार आपां ने दिल चो कढती उह तेनू समाती तेरी प्रॉपर्टी हाँ नाले भाई यार नाले ना मैनू तां तेरे ते बड़ा माण सीगा वे तू कोई ना कोई करना मैं करेंगा पर तू करता हटिया नहीं हैगा बस करमां दीआं गल्लां ने आपां तां मेहनत ही कर सकदे बाबे ने फल देता पसंद आ गई सी आपां नू उह पसंद तो साली मैनू भी आ गई सी पर हुण करिए की तेरे पसंद केड़ी नहीं मैनू दस तेरा सारा दिन कम ही है करे इधर करे उधर ओ कहदा भाई जिंदगी दा स्वाद कुटो जिंदगी आई स्वाद कुटण वास्ते आपां ये तो गल हैगी हणा पर इज्जत बनी रहे नाल ओ भी वधिया गल हुंदी है चल हुण टेंशन ना लई तू मैं छड़ता ओदा ख्याल इंजॉय कर आपदी जिंदगी जी खुश रहा कर चल ठीक है कोई चक्कर नहीं पार्टी कर दांगे तैनू जदों मर्जी आ जा कोई चक्कर नहीं मेरे कहना फकरा दे डेरे सानू बाग बथेरे हैं तू ना अपने हाथों तो बाज आई सही गल है चल ठीक है फिर मिलते हैं शाम नू है ना ओके ब्रो ओके ओके ओ फकरा दी जिंदगी दा कोई हल ना हाले तक किस कुड़ी नाल गल ना चल भी मित्रा चली आपां भी कोई करदे आ कोई कम धंधा ਉਹ ਬਧਾਈਆਂ ਹੁਣ ਜੀ ਤੁਹਾਡੀ ਤਾਂ ਮੰਗਣੀ ਹੋ ਗਈ ਪਰ ਵੇਖ ਲਈ ਸਾਡਾ ਵਿਆਹ ਨਹੀਂ ਹੁੰਦਾ ਕਿਉਂ ਤੂੰ ਐਵੇਂ ਕਿਉਂ ਬੋਲ ਰਹੀ ਆ ਕਿਉਂਕਿ ਘਰਦਿਆਂ ਨੇ ਮੱਲੋ ਮੱਲੀ ਰਿਸ਼ਤਾ ਕਰਤਾ ਪਰ ਜਦੋਂ ਮੁੰਡੇ ਬਾਰੇ ਪਤਾ ਲੱਗਿਆ ਉਹਨਾਂ ਨੇ ਆਪ ਹੀ ਤੋੜ ਦੇਣਾ ਓਏ ਪਾਗਲ ਜੋ ਹੋਊਗਾ ਦੇਖੀ ਜਾਊਗੀ ਪਰ ਤੂੰ ਐਵੇਂ ਮੰਦਾ ਕਿਉਂ ਬੋਲ ਰਹੀ ਆ ਚੱਲ ਕੋਈ ਨਾ ਹੋਰ ਦੱਸ ਤੇਰਾ ਕੀ ਬਣਦਾ ਆਪਣਾ ਤਾਂ ਕੁਛ ਨਹੀਂ ਆਪਾਂ ਤਾਂ ਵਿਹਲੇ ਆ ਨਜ਼ਾਰੇ ਲੈਂਦੇ ਹਾਂ ਯਾਰ ਮੈਨੂੰ ਨਾ ਇੱਕ ਹੈਲਪ ਦੀ ਲੋੜ ਸੀਗੀ ਹਾਂਜੀ ਦੱਸੋ ਹੈਲਪ ਕਰਨ ਵਾਸਤੇ ਬੈਠੇ ਆ ਸਾਡੇ ਘਰੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਚੱਲਦੀ ਪਈ ਆ ਮੈਨੂੰ 50,000 ਦੀ ਲੋੜ ਸੀ ਹਾਂ ਕੋਈ ਗੱਲ ਨਹੀਂ ਕਰ ਦਾਂਗੇ ਕਦੋਂ ਚਾਹੀਦੇ ਨੇ ਕੋਈ ਗੱਲ ਨਹੀਂ ਮੈਂ ਤੁਹਾਨੂੰ ਦੱਸ ਦੂੰਗੀ ਕੋਈ ਚੱਕਰ ਨਹੀਂ ਹੋਰ ਦੱਸੋ ਕੋਈ ਸੇਵਾ ਬਸ ਵਧੀਆ ਨਾਲੇ ਹੁਣ ਤੂੰ ਵੀ ਵਿਆਹ ਕਰਾ ਲਾ ਉਹ ਮੈਂ ਹੁਣ ਕੀ ਮੱਝ ਘੱਟੇ ਨਾਲ ਕਰਾ ਲਾ ਜੇ ਕੁਛ ਮਿਲੂਗੀ ਤਾਂ ਹੀ ਕਰਾਊਂਗਾ ਪਰ ਹੁਣ ਜੇ ਲੱਭੇਗਾ ਤਾਂ ਹੀ ਮਿਲੂਗੀ ਉਹ ਯਾਰ ਆਪਣੇ ਤੋਂ ਨਹੀਂ ਆਇਆ ਪਿੱਛੇ ਪੁੱਛੇ ਜੇ ਗੇੜੇ ਲੱਗਦੇ ਹੈਗੇ ਆਸ਼ਕਾਂ ਵਾਂਗੂ ਜਿੱਦੇ ਕੋਈ ਕਰਮਾਂ ਚ ਹੋਈ ਆਪੇ ਮਿਲ ਜੂ ਚਲ ਠੀਕ ਆ ਦੇਖ ਲੈਨੇ ਆ ਹਾਂਜੀ ਚਲ ਹਾਂ ਬਹੁਤ ਟਾਈਮ ਹੋ ਗਿਆ ਹੁਣ ਮੈਨੂੰ ਜਾਣਾ ਚਾਹੀਦਾ ਕੋਈ ਚਾਹ ਪਾਣੀ ਦਾ ਪੀ ਜੋ ਨਹੀਂ ਨਹੀਂ ਬਸ ਚਾਹ ਪਾਣੀ ਉਧਰ ਵੀ ਤੁਹਾਡੀ ਆ ਅੱਛਾ ਤੂੰ ਤਾਂ ਯਾਰ 5 ਮਿੰਟ ਆਉਨੇ ਹੋ ਨਾਲ ਦੀ ਨਾਲ ਕਹਿ ਦਿੰਨੇ ਹੋ ਚੱਲਦੇ ਆ ਉਹ ਨਹੀਂ ਫਿਰ ਆਏ ਹੁੰਦਾ ਨਾ ਵੀ ਘਰੇ ਔਖਾ ਹੋ ਜਾਂਦਾ ਚਲ ਮੈਂ ਫੇਰ ਆਉਂਗੀ ਓਕੇ ਓਕੇ ਬਾਏ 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 ਲੈ ਕੱਪੜੇ ਧੋ ਕੇ ਹੀ ਡੇਗ ਦਿੰਦੇ ਆ ਕੁੜੀ ਜੀ ਐ ਨਹੀਂ ਹੈਗਾ ਵੀ ਤੈ ਮਾਰਦਾ
ਬਲ ਪੈ ਜਾਂਦੇ ਨੇ ਫਿਰ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ? ਠੀਕ ਆ? ਚੱਲ ਠੀਕ। ਸਿਮਰ ਨੂੰ ਪੁੱਤ ਤਿਆਰ ਹੋਣ ਲੱਗ ਰਹੀ ਹੈਗੀ। ਚੱਲ ਐਂ ਕਰ ਪੁੱਤ, ਤੂੰ ਬੈਠ, ਮੈਂ ਚਾਹ ਲਿਆਉਣੀ ਤੇਰੇ ਵਾਸਤੇ। ਚਾਹ ਦਾ ਟਾਈਮ ਨਹੀਂ ਹੈਗਾ ਹੁਣ। ਕਿਉਂ? ਉੱਠੀ ਕੁਛ ਖਾ ਪੀ ਲਾਂਗੇ। ਆਹੋ ਮੈਨੂੰ ਪਤਾ ਤੁਸੀਂ ਉੱਤੇ ਕੋਕਾ ਕੋਲਾ ਪੀਓਗੇ, ਕਿਉਂ ਪਾਈਪਾਂ ਜਾਂ ਜੋੜ ਜੋੜ ਕੇ। ਹਾਂ ਮੈਨੂੰ ਪਤਾ ਹੀ ਆ। ਲੈ ਆ ਗਈ ਇਹ ਤਾਂ। ਲੈ ਤਿਆਰ ਆ ਪੁੱਤ ਤੂੰ? ਹਾਂਜੀ। ਲੈ ਚੰਗਾ ਪੁੱਤ ਤੁਸੀਂ ਜਾਓ, ਚੰਗਾ ਨਾਲ ਖਾੜੇ ਇੱਕ ਮਿੰਟ ਮਾੜਾ ਜਾ, ਮੇਰੀ ਧੀ ਨੂੰ ਨਾਜ਼ਰ ਨਾ ਲਾ ਦੇ ਕੋਈ। ਉਰਾ ਪੁੱਤ ਮੇਰੇ ਕੋਲੇ, ਹਾਏ ਹਾਏ ਕਿਤੇ ਕੋਈ ਨਾਜ਼ਰ ਲਾ ਦੇ ਮੇਰੀ ਧੀ ਨੂੰ। ਹੋਰ ਚੰਗਾ ਪੁੱਤ ਧਿਆਨ ਨਾਲ ਜਾਈਓ, ਠੀਕ ਆ? ਠੀਕ ਹੈ ਭਾਈ। ਚੰਗਾ ਪੁੱਤ ਮੇਰੀ ਧੀ ਦਾ ਧਿਆਨ ਰੱਖੀ। ਠੀਕ ਹੈ ਜੀ। ਹਾਂ ਠੀਕ ਆ ਪੁੱਤ, ਜਾਓ ਤੁਹਾਡੀ ਜੋੜੀ ਨੂੰ ਕੋਈ ਨਾਜ਼ਰ ਨਾ ਲਾ ਦੇ, ਮੈਂ ਸੱਦ ਕੇ ਜਾਵਾਂ। ਕਿੰਨੇ ਸੋਹਣੇ ਲੱਗਦੇ ਨੇ ਦੋਨੇ ਜਾਂਦੇ, ਮੈਨੂੰ ਤਾਂ ਬਾਹਲੀ ਸੋਹਣੇ ਲੱਗਦੇ ਨੇ। ਚੱਲ ਵਗ ਜਾਂਦੇ, ਕਿਤੇ ਤੂੰ ਹੀ ਨਾ ਨਾਜ਼ਰ ਲਾ ਦੀ ਇਹਨਾਂ ਨੂੰ। ਪੁੱਤ ਮੇਰੀ ਗੱਲ ਸੁਣ, ਪਹਿਲਾਂ ਤਾਂ ਤਿੰਨ ਚਾਰ ਦਿਨ ਤੋਂ ਪਿੰਡ ਲਾਇਆ ਈ, ਮੇਰਾ ਉਦੋਂ ਨਹੀਂ ਜੀ ਲੱਗਿਆ ਹੈਗਾ ਕੱਲੀ ਦਾ ਘਰੇ, ਹੈਂ ਹੁਣ ਤੂੰ ਕਹਿੰਦੀ ਮੈਂ ਟੂਰ ਤੇ ਜਾਣਾਗਾ। ਚੱਲ ਕੋਈ ਨਾ ਭੂਆ ਜੀ, ਜਲਦੀ ਆ ਜਾਊਂਗੀ ਮੈਂ, ਨਾਲੇ ਮੈਂ ਕਿਹੜਾ ਰੋਜ਼ ਰੋਜ਼ ਜਾਣਾ ਹੁੰਦਾ, ਮਾਸਾ ਦਾ ਟ੍ਰਿਪ ਤੇ ਚੱਲੀ ਆ। ਨਾਲੇ ਹੁਣ ਹਫਤਾ ਕਹਿੰਦੀ ਆ ਤੂੰ, ਥੋੜੇ ਦਿਨ ਘਾਣੇ ਦਿਨ ਨਹੀਂ, ਹਫਤਾ ਤੈਨੂੰ ਪਤਾ ਸਾਲ ਵਰਗਾ ਲੰਘ ਜੂਗਾ ਮੈਨੂੰ। ਕੋਈ ਨਾ ਹਫਤੇ ਤੋਂ ਬਾਅਦ ਤੁਹਾਡੇ ਕੋਲ ਹੀ ਆ ਮੈਂ। ਹਾਂ ਮੇਰੀ ਗੱਲ ਸੁਣ ਪੁੱਤ, ਨਾਲੇ ਨਾ ਉੱਥੇ ਖਾ ਪੀ ਲਿਆ ਕਰੀ ਕੁਛ, ਠੀਕ ਆ? ਤੈਨੂੰ ਪੈਸੇ ਮੈਂ ਖੁੱਲੇ ਦਿੱਤੇ ਨੇ, ਇੱਕ ਧਿਆਨ ਰੱਖੀ, ਆ ਪਹਾੜਾਂ ਦੇ ਜਾ ਕੇ ਨਾ ਚੱਕਰ ਚੱਕਰ ਆ ਜਾਂਦਾ ਹੁੰਦਾ ਗਾ। ਠੀਕ ਹੈ ਭੂਆ ਜੀ, ਤੁਸੀਂ ਵੀ ਆਪਣਾ ਧਿਆਨ ਰੱਖਿਓ। ਕੋਈ ਨਾ ਪੁੱਤ, ਮੈਂ ਤਾਂ ਧਿਆਨ ਰੱਖੂੰਗੀ, ਇੱਕ ਨਾ ਕਿਸੇ ਦੇ ਹੱਥੋਂ ਲੈ ਕੇ ਕੋਈ ਚੀਜ਼ ਨਾ ਖਾਈ। ਨਹੀਂ ਖਾਂਦੀ। ਠੀਕ ਆ? ਹਾਂ ਵੀ ਹਰੇਕ ਦੇ ਹੱਥੋਂ ਲੈ ਕੇ ਚੀਜ਼ ਖਾ ਲਿਆ ਕਰੇ ਕਿਤੇ। ਹਾਂਜੀ ਠੀਕ। ਹਾਂ ਧਿਆਨ ਨਾਲ ਜਾਈ ਮੇਰਾ ਪੁੱਤ। ਠੀਕ ਹੈ, ਮੈਂ ਤੁਹਾਨੂੰ ਫੋਨ ਕਰੂੰਗੀ। ਹਾਂ ਮੈਨੂੰ ਫੋਨ ਬਿੰਦੇ ਬਿੰਦੇ ਕਰਦੀ ਰਿਹਾ ਕਰੀ। ਠੀਕ ਹੈ ਠੀਕ। ਹਾਂ ਵੀਡੀਓ ਕਾਲ ਤੇ ਮੈਨੂੰ ਸਾਰੇ ਪਹਾੜ ਦਿਖਾਉਂਦੀ ਰਹੀ, ਮੈਂ ਤਾਂ ਉਰੀ ਬੈਠੀ ਦੇਖ ਲੂੰਗੀ ਪਹਾੜ। ਹਾਂਜੀ ਠੀਕ। ਠੀਕ ਆ ਚੰਗਾ ਪੁੱਤ, ਜਾ ਮੇਰਾ ਬੱਚਾ, ਧਿਆਨ ਰੱਖੀ ਚੰਗਾ। ਹਾਂਜੀ ਹਾਂ ਜਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਲਾਈਕ ਮੈਂ ਸ਼ੇਅਰ ਕਰਕੇ ਜ਼ਰੂਰ ਦੱਸਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੀਚੇ ਰੈੱਡ ਕਲਰ ਦਾ ਬਟਨ ਦਿੱਤਾ ਹੋਇਆ, ਅਤੇ ਸਾਡਾ ਇੰਸਟਾਗ੍ਰਾਮ ਫੇਸ ਵੀ ਹੈਗਾ, ਉੱਥੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ, ਅਤੇ ਜੇ ਕਿਸੇ ਫੀਮੇਲ ਮਾਡਲ ਨੇ ਕੰਮ ਕਰਨਾ ਹੋਵੇ ਤਾਂ ਥੱਲੇ ਦਿੱਤੇ ਗਏ ਨੰਬਰਾਂ 'ਤੇ ਕੰਟੈਕਟ ਕਰ ਸਕਦਾ, ਅਤੇ ਇੱਦਾਂ ਹੀ ਅਪਡੇਟ ਨਾਲ ਜੁੜੇ ਰਹੋ, ਨੋਟੀਫਿਕੇਸ਼ਨ ਬੈਲ 'ਤੇ ਆਲ 'ਤੇ ਕਲਿੱਕ ਕਰ ਲਓ। ਧੰਨਵਾਦ ਜੀ। ਜਾ ਮੇਰਾ ਬੱਚਾ, ਧਿਆਨ ਰੱਖੀ ਚੰਗਾ। ਹਾਂਜੀ ਹਾਂ ਜਾ। ਟੂਰ ਤੇ ਵਗੀ ਕਹਿ ਕੇ ਤਾਂ ਹਫਤਾ ਕ ਗਈ ਸੀਗੀ, 10 ਦਿਨ ਹੋ ਗਏ ਹਜੇ ਤੱਕ ਨੀ ਆਈ ਹੈਗੀ। ਫਿਰ ਤੁਸੀਂ ਪਤਾ ਨੀ ਕੀਤਾ ਕੁਛ? ਨਾ ਪੁੱਤ, ਮੈਂ ਤਾਂ ਕੋਈ ਪਤਾ ਨੀ ਕਰਿਆ ਹੈਗਾ। ਦੇਖਿਓ ਕਿਤੇ ਹੋਰ ਹੀ ਨਾ ਕੋਈ ਚੰਦ ਚਾੜਤਾ ਹੋਵੇ। ਬੇ ਪੁੱਤ, ਤੇਰਾ ਕਹਿਣ ਦਾ ਕੀ ਮਤਲਬ ਲਾਗਾ, ਐਂ ਥੋੜੀ ਬੋਲਿਆ ਕਰਦੇ ਨੇ। ਮੇਰੀ ਗੱਲ ਸੁਣ ਲੈ, ਮੇਰੀ ਧੀ ਨੂੰ ਮੈਂ ਇਹੀ ਅਕਲ ਦਿੱਤੀ ਹੈਗੀ ਵੀ ਭੱਜ ਭਜਾਈ ਵਾਲੀ, ਕੀ ਸੋਚਿਆ ਤੈਂ? ਮੈਂ ਐਵੇਂ ਨਹੀਂ ਕਹਿਣਾ, ਜਮਾਨਾ ਖਰਾਬ ਹੈ, ਤੁਸੀਂ ਪਤਾ ਤਾਂ ਕਰੋ ਫਿਰ ਇੰਨੇ ਦਿਨ ਹੋ ਗਏ। ਜਮਾਨਾ ਤਾਂ ਤੇਰੀ ਗੱਲ ਮੰਨੀ ਮੈਂ ਵੀ ਖਰਿਆ ਵਾਗਾ, ਪੁੱਤ ਮਾੜਾ ਮੋਟਾ ਕਹਿਣ ਲੱਗਿਆ ਸੋਚ ਲਿਆ ਕਰ, ਪਹਿਲਾਂ ਮੂੰਹ ਚੋਂ ਗੱਲ ਕੱਢਣ ਲੱਗਿਆ, ਕੈਡੀ ਗੱਲ ਕੱਢੀ ਆ। ਤੈਨੂੰ ਪਤਾ ਮੇਰੇ ਹੌਲ ਪੈ ਗਏ 1 ਲੱਖ ਨਾਲ ਦੀ ਨਾਲ। ਹੁਣ ਤੁਸੀਂ ਕਿਸੇ ਨੂੰ ਜਾਣਦੇ ਹੋ ਉਹਦੇ ਨਾਲ ਦੇ ਨੂੰ ਜਿਹੜੇ ਨਾਲ ਪੜਦਾ? ਨਾ ਪੁੱਤ, ਮੈਂ ਤਾਂ ਕੋਈ ਜਾਣਦੀ ਨਹੀਂ ਹੈਗੀ। ਫਿਰ ਪਤਾ ਤਾਂ ਕਰੋ, ਨਾ ਕੋਈ ਫੋਨ ਲੱਗਦਾ।
पता फिर पुत मैं तो की कर सकती हाँ है ना, मैं कहड़ा किसी को जानती हूँ जेडे नाल पढ़ते ने उहदे दोस्त है ना, तू पता कर ला, तू तो कॉलेज जा सकदा गा, कॉलेज जा सकदा, कॉलेज जाके तू पता ले माड़ा जा। मैं कॉलेज जाके करदा तो पता ना। हाँ तू पता करया पुत, तुसी भी थोड़ा ध्यान रखिया करो, मैं पहला कहा सी भी हथ पीली कर दो टाइम नाल, वो तो तुसी कहने पढ़ाई पूरी कर लो। बे पुत आए थी गा भी चल पढ़ लैन दे, हुण पढ़दी हैगी चल न्याणी आ, किहड़ा बाली वड्डो वार हो गई नाले, कोई ना हथ पीले करने ने, वो तो साल पहला करते साल पिछों करते, फिर की गल आ गई। गल वो नहीं हैगी आंटी, गल ये है भी हुण टेंशन कि हो रही हैगी, दस दिन हो गए तुसी घरें बैठो आराम नाल, पता तो कर लेंगे कुछ या मैनू दस दिंदे। आराम नाल तां कानू बैठी आ पुत, टेंशन तां मैनू हैगी आ, फिर भी मैं आए सोच लैनी आ भी चल कोई ना घूमण गए हुए ने आ जाणगे जवाक। चल पुत तू आए कर माड़ा जा कॉलेज च पता लेके आई। चल मैं जाना, मैं करदा कोई पता। ठीक है पुत, बाकी जे फोन फून आ गए मैं दस दियो कुछ। कोई ना पुत मैं नाल दी नाल दस दूंगी तेनू, फोन कर दूंगी। होर मैनूं तां आप इन्ने दिन हो गए फोन करदे, मैनूं फोन ही नहीं लगदा हैगा। होर कई बार कोई चार्ज चूर्ज नहीं हुंदा हैगा फोन। चल ठीक है मैं करदा। हाँ ठीक है पुत, ले दस कुड़ नूं कई दिन हो गए गई नूं, सोच लग रही है मैनूं भी। यार मैनूं भुख भी लगी आ प्यास भी। यार मैं तैनूं कित्थों लैके देवां कुछ खाण नूं, रोया दुकान भी नहीं कोई नेड़े तेड़े। देख आओ अगो जे मिल जावे, नाले मेरी गल सुनो, जिन्हूं तुसीं अपने फ्रेंड नूं बाइक दित्ती है ते मेरा बैग दित्ता है, कदों तक आपां नूं घर लभ के दो। मनु कराए रिस्पोंस वीरे, कहिंदा भाई आ थोड़े दिन रुक जा, कहिंदा लभ दूंगा तैनूं घर नाले। मैं मेरे सारे कपड़े उस बैग विच आ। कोई नहीं बैग तां फड़ लवां आपां शाम नूं, तूं 2 मिंट खड़, मैं तेल पवा लां मोटरसाइकल। हां जल्दी आ जाओ, नाले कुछ खाण नूं ले आयो, पानी भी मूंह ढक लै नाले। ਇੱਥੇ ਕੀ ਕਰਦਾ ਆ, ਕਿਤੇ ਕਿਰਤ ਨੇ ਮੈਨੂੰ ਦੇਖ ਤਾਂ ਨਹੀਂ ਲਿਆ, ਹੋਰ ਨਾ ਮੈਂ ਇੱਥੇ ਆ ਜਾਵੇ ਤਾਂ ਡਰ ਲੱਗੀ ਜਾਂਦਾ। ਇਹ ਇੱਥੇ ਖੜੀ ਕੀ ਕਰਦੀ ਆ, ਨਾਲੇ ਮੇਰੇ ਤੋਂ ਮੂੰਹ ਕਿਉਂ ਲੁਕੋ ਰਹੀ ਆ। ਚੱਲ ਯਾਰ ਜਾ ਕੇ ਪੁੱਛੀ ਆਉਂਦੇ ਹਾਂ, ਕਈ ਵਾਰੀ ਕੋਈ ਪ੍ਰੋਬਲਮ ਹੋਵੇ ਹੱਲ ਕਰ ਦਾਂਗੇ, ਐਂ ਤਾਂ ਨਾਲੇ ਕਿਹੜਾ ਗੋਲੀ ਮਾਰੂਗੀ। ਐਕਸਕਿਊਜ਼ ਮੀ ਸਿਮਰ। ਹਾਂਜੀ। ਤੁਸੀਂ ਇੱਥੇ ਕਿਵੇਂ? ਉਹ ਮੈਂ ਰਿਸ਼ਤੇਦਾਰੀ 'ਚ ਆਈ ਹੋਈ ਸੀਗੀ ਅਤੇ। ਯਾਰ ਤੁਹਾਡਾ ਫੋਨ ਹੀ ਨਹੀਂ ਲੱਗਦਾ ਹੈਗਾ, ਮੈਂ ਤੁਹਾਨੂੰ ਕਿੰਨੇ ਵਾਰ ਕਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਅਤੇ ਮੈਂ ਉੱਥੇ ਵੀ ਪਿੰਡ ਦੇਖਿਆ, ਤੁਸੀਂ ਉੱਥੇ ਵੀ ਨਹੀਂ ਰਹਿੰਦੇ ਹੁਣ ਆਪਦੀ ਭੂਆ ਕੋਲ। ਉਹ ਪਤਾ ਕੀ ਗੱਲ ਆ, ਮੇਰੀ ਸਿਮ ਖਰਾਬ ਹੋ ਗਈ ਸੀ, ਹੁਣ ਮੈਂ ਥੋੜ੍ਹੇ ਟਾਈਮ ਤੱਕ ਨਿਊ ਲਊਂਗੀ। ਵੈਸੇ ਤੁਸੀਂ ਇੱਥੇ ਕਿਵੇਂ? ਉਹ ਯਾਰ ਮੈਂ ਤਾਂ ਇੱਧਰ ਕੰਮ ਆਇਆ ਸੀਗਾ, ਮੈਂ ਤੈਨੂੰ ਜਾਂਦੇ ਜਾਂਦੇ ਦੇਖ ਲਿਆ ਅਚਾਨਕ, ਫਿਰ ਮੈਨੂੰ ਐਂ ਹੋ ਗਿਆ ਵੀ ਕੋਈ ਪ੍ਰੋਬਲਮ ਨਾ ਹੋਵੇ, ਤਾਂ ਕਰਕੇ ਮੈਂ ਤੈਨੂੰ ਮਿਲਣ ਲਈ ਖੜ ਗਿਆ। ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ, ਮੇਰੀ ਮਾਸੀ ਦਾ ਮੁੰਡਾ ਇੱਥੇ ਗਿਆ ਹੋਇਆ ਤੇਲ ਪਵਾਉਣ, ਆਉਂਦਾ ਹੀ ਹੋਣਾ। ਚਲੋ ਠੀਕ ਆ ਫਿਰ ਤੁਸੀਂ ਚੱਲ ਜਾਓ, ਕਿਉਂਕਿ ਜੇ ਉਹਨੇ ਦੇਖ ਲਿਆ ਮੈਂ ਫਿਰ। ਉਹ ਲੈ ਇਹ 'ਚ ਦੇਖਣ ਵਾਲੀ ਕੀ ਗੱਲ ਹੈ, ਤੂੰ ਕਹਿ ਦੀ ਵੀ ਮੇਰਾ ਦੋਸਤ ਆ। ਦੋਸਤ ਦੀ ਗੱਲ ਨਹੀਂ ਹੈਗੀ, ਐਵੇਂ ਘਰੇ ਪ੍ਰੋਬਲਮ ਹੋ ਜੂਗੀ ਨਾ, ਉਹਨੇ ਜੇ ਮਾਸੀ ਹੁਣਾਂ ਨੂੰ ਦੱਸਤਾ। ਜੇ ਯਾਰ ਕੋਈ ਪ੍ਰੋਬਲਮ ਹੈ ਤਾਂ ਮੈਨੂੰ ਦੱਸ। ਨਹੀਂ ਨਹੀਂ ਪ੍ਰੋਬਲਮ ਤਾਂ ਕੋਈ ਨਹੀਂ ਹੈਗੀ ਕਿਰਤ। ਚੱਲ ਠੀਕ ਹੈ ਫਿਰ, ਬਾਏ ਬਾਏ। ਅੱਧਾ ਯਾਰ ਇਹ ਤਾਂ ਇਹਦੇ ਕਾਲਜ ਦਾ ਦੋਸਤ ਹੈ, ਇਹ ਕਹਿੰਦੀ ਮੇਰੀ ਮਾਸੀ ਦਾ ਮੁੰਡਾ, ਕਾਲ 'ਚ ਮੈਨੂੰ ਕੁਛ ਤਾਂ ਕਾਲਾ ਲੱਗਦਾ ਹੀ ਆ। ਓਏ ਨਾਲੇ ਉਹ ਕੀ ਕਹਿੰਦਾ ਸੀਗਾ? ਮੈਨੂੰ ਨਹੀਂ ਪਤਾ ਉਹ ਕਿੱਥੋਂ ਆਇਆ, ਕਹਿੰਦਾ ਤਾਂ ਕੁਛ ਨਹੀਂ ਸੀ, ਐਂ ਕਹਿੰਦਾ ਸੀ ਵੀ ਤੇਰਾ ਫੋਨ ਕਾਹਤੋਂ ਬੰਦ ਆਉਂਦਾ ਸੀਗਾ, ਮੈਂ ਤਾਂ ਗੱਲ ਟਾਲਤੀ। ਸ਼ੱਕ ਤਾਂ ਨਹੀਂ ਹੋ ਗਿਆ ਉਹਨੂੰ ਆਪਣੇ ਤੇ ਯਾਰ? ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਸ਼ੱਕ ਹੋਇਆ ਕਿ ਨਹੀਂ, ਵੈਸੇ ਉਦੋਂ ਤਾਂ ਉਹਨੇ ਮੈਨੂੰ ਕੁਛ ਨਹੀਂ ਕਿਹਾ ਇਸ ਬਾਰੇ। ਅੱਛਾ, ਪਰ ਹੁਣ ਯੂ ਵੀ ਆਪਾਂ ਕਿੰਨਾ ਕੁ ਐਂ ਲੁਕਦੇ ਫਿਰਾਂਗੇ, ਆਪਾਂ ਨੂੰ ਜਲਦੀ ਤੋਂ ਜਲਦੀ ਨਾ ਕੋਈ ਘਰ ਲੱਭਣਾ ਚਾਹੀਦਾ, ਨਾਲੇ ਆਪਣੇ ਫਰੈਂਡ ਨੂੰ ਕਹੋ ਵੀ ਘਰ ਲੱਭੇ, ਕਿਉਂਕਿ ਹੁਣ ਤਾਂ ਜਾਣ ਪਛਾਣ ਦੇ ਵੀ ਮਿਲਣ ਲੱਗ ਗਏ ਆਪਾਂ ਨੂੰ। ਉਹ ਯਾਰ ਆਪਾਂ ਕਿਤੇ ਗਲਤ ਕੰਮ ਤਾਂ ਨਹੀਂ ਕਰਤਾ, ਲਵ ਮੈਰਿਜ ਕਰਾ ਕੇ ਜੇ ਮੇਰੇ ਘਰੇ ਪਤਾ ਲੱਗ ਗਿਆ ਮੈਨੂੰ ਤਾਂ ਮਾਰ ਦੇਣਗੇ। ਹਾਂ ਹਾਂ ਮੈਨੂੰ ਤਾਂ ਜਿਵੇਂ ਪੁਲਿਸ ਕਰ ਦੇਣਗੇ ਨਾ, ਮੇਰੇ ਘਰੇ ਪਤਾ ਲੱਗ ਗਿਆ ਮੈਨੂੰ ਤਾਂ ਆਪ ਨਹੀਂ ਉਹਨਾਂ ਨੇ ਵਾੜਨਾ, ਹੁਣ ਮੈਨੂੰ ਨਹੀਂ ਪਤਾ
मैं तेनू कहा सी ना घर दे मना ला और तो मेरी सुनी नहीं हुण देख ला की बुरा हाल हो रहा वा। ओ यार मैं भी तो तेनू तेरे नाल खज्जल हो रहा, मैं कहड़ा तेनू कल्ली नहीं छड्ड रखा उरे। चल हुण लड़ना, चल चलिए आपां जाके कोई घर वधिया लब्भीए, मैनूं तां टेंशन हो ही जा रही आ। गर्मी बड़ी है यार। गर्मी बहुत है। अच्छा और यार नाले पतंदरा कहा मैं तेनू मेरा काम करनू सा, कर तू आपदा गया चल गया तीर तुक्का। तू कहता है काले पीले ना हुई जाना निकल गया हुण। मेरे तो सिर दुखी है, गर्मी बहुत है आंटी, थक गया। पानी अगला लिया कि नहीं लिया पुत, मैं तो पानी नाले पुत लग गया कोई टूर का पता। केड़ा टूर आंटी, वो तो भज गई लगता कि भज गई कि हाँ टूर होंगे गा कोई रिश्तेदारियों पता करो तुम। बेपुत की पता करिए रिश्तेदारियों च, मेरे तो जेड़ी सर च खेप आनी थी पवाती। दस हूँ पुत मैं ऐ दस हूँ आप करिए, पिंड च तो गल हूँ फैदर जूगी होर छोटे तो जी पैनी सी मैं ना ही डंडे गया। तू तो डंडे गया पुत, मूँह दिखाने तो जोगी तो मैं भी नहीं किसी लैके रही बारे, किमें निकलूंगी बहर दस मैं। रब ही जान दें की पता मिलूगी भी ना। आए तो पुत चुप करके तो कितने बैठा जाता, गौर कर तू भी। मैं तो सारी कितने भल भल थक गया, मैं तो जिते तुम कहने उ बग जाना। चल कोई ना पुत, गौरता करनी ही पैनी है फिर आप। आंटी कोई गहने का पता लेके गई चक्के, हो कि पैसे पूसे ले गई देख लिया जी ते। बे हाँ पुत मैं देखी थी नमारी, सारा कुछ ले गई, जेडे गहने कट्टे है ती नाले दो तीन लख रुपया दीगा सारा ले गई। करता उही काम होर पुत, सारे पैसों से फूक मार गई, नाले जे मैनू पता होंदा ना मैं तो सामभ के रख लेंदी पैसे। आंटी तुसी तो मम्मी डैडी नूं फोन कर लेंदे। हाँ पुत ओदी मां नाल गल तो मैं करी थी, उत्थों भी 2 लाख रुपया चक ले ही, ओहो नाले उन्होंने तो बेचारे ने मोटर लाउनी थी, तई तो 3 दिनों बाद मुड़े ही। ले पुत हुण की करूँ, कोई धियां नूं पुत्तां दा प्यार दे के फिर कह देंदे ने धियां नूं कुखां च मारदे ने। हाँ जमाने तो डर लगता गा, जै जमी नीवां चका जांदियां ने, इदू दा बंदा बेलादी ठीक आ गा। ए करते आंटी आप जिते ना वो जा रही जाती थी मैंने वो थोड़ा दुकान दस दो, आप उ लभ लें, यही हो सकता हूँ तो करना छेती कर आपके दोस्तों मित्रों मिल के पिंड च गल ना फैदर जे कि। चल ठीक आंटी, आप ही सारा कुछ ठीक हो जाओ, तुम आराम कर लो। बेपुत कि मैं आराम कर ला, टेंशन तो होंगी ही है, तैता कहता हूँ दस की करा, चितनू तो चितमनी जी लग रही है सारा दिन, पैण में नहीं जी करता, मंजा भी वड वड खांदा जहर होया। क्यों भी कीरत सिया किहदे नाल आशकी करी जांदा है? ओ कुछ नहीं है, यार पिंडों ही फोन सीगा किसे यार दोस्त दा, उहदा कम जा कढाण जाणा है। ओ तू हुण यारां दोस्तां नाल ही गल्लां करन जोगा रह गया, तेरे वाली मशूक तां किसे होर दी होगी। मेरी मशूक? होर मेरी कड़ी मशूक? ओही जिदे पिछे तू मेनू थले लाउन नू फिरदा सीगा, ओदा रिश्ता हो गया गुरी नाल।
वो मेरी कोई मशूक नहीं थी, मेरी तो फ्रेंड सी, नाले मैनू पता भी उहदा रिश्ता हो गया बुरी नाल। ओ मैनू सब पता भरावा, तू तो आप चेपी लवाई बैठा। ओ यार तू आपदा कम कर, तू जिहड़ी नू जाके छेड़ना है वो कर, तेरे पल्ले ठरकी है, तू ठरकी भोरदा रहना, तू आपदा कम कर यार। ओ भरावा जो मर्जी हो जाता उहदे नाल तेरी गल तां मैं होण नहीं दिंदा सीगा, नाले साडा की है वीरे, असीं तां सवाद कुटदे आ जिंदगी दा। ओ ताही तां फिर इहो जिहा बणिया फिरदा, ताही तां पिंड चों कोई रिश्ता नहीं होण दिंदा, भानी भी ताही मारदे ने लोक जे तू इहो जिहा। ओ कोई गल नहीं भरावा, तू देखदा कड़ी हूर परी व्याह के लियाउणा। ओ चल कोई ना, वो तो देखी जाऊगी, हले तय की लेना है यार, तू आपदा कम कर, वह रिश्तेदारी च गई हुई है आपदा। वो दस पंद्रह दिन हो गए जा रही है, मैं तो कोई गड़बड़ लगती है। ले च की गड़बड़ है, बंदा आपदे पिंड भी जा सकता है, घूमन फिरन भी जा सकता है, नाले वेरे इन्ने दिन नहीं जाता होंगे कोई, ध्यान रखी तू माड़ा जा। ਕੀ ਸਾਹਿਬ ਨੂੰ ਫੋਨ ਚ ਬੜੀ ਰਹਿੰਦੀ ਹੈ ਜਾਂ ਪਾਣੀ ਲਿਆ ਕੇ ਦੇ। ਪਾਣੀ ਤਾਂ ਮੈਂ ਲਿਆ ਦਿੰਦੀ ਹਾਂ, ਕੰਮ ਦਾ ਕੀ ਬਣਿਆ, ਕੋਈ ਮਿਲਿਆ ਕੋਈ ਕੰਮ? ਕੋਈ ਕੰਮ ਨਹੀਂ ਮਿਲਿਆ ਹੈਗਾ। ਕਿਉਂ ਨਹੀਂ ਮਿਲਿਆ, ਕਿਰਾਇਆ ਕਿੱਥੋਂ ਦੇਣਾ ਆ? ਘਰ ਦੇ ਮਾਲਕ ਰੋਜ਼ ਹੁੰਦੇ ਆ ਗੇੜੇ ਮਾਰਦੇ ਵੀ ਸਾਨੂੰ ਕਿਰਾਇਆ ਦਿਓ। ਥੋੜੇ ਮੋਟੇ ਪੈਸੇ ਹੋਰ ਨਹੀਂ ਲਿਆ ਸਕੇ? ਇੰਨੇ ਤਾਂ ਤੈਨੂੰ ਪੈਸੇ ਲਿਆ ਕੇ ਦਿੱਤੇ ਆ, ਤੂੰ ਕੋਈ ਹਿਸਾਬ ਵੀ ਨਹੀਂ ਦਿੱਤਾ ਵੀ ਕਿੱਥੇ ਕਿੱਥੇ ਉਡਾਤੇ ਆ। ਮੈਨੂੰ ਨਹੀਂ ਪਤਾ ਮੈਂ ਤੈਨੂੰ ਕਿੱਥੋਂ ਪੈਸੇ ਹੋਰ ਲਿਆ ਕੇ ਦਵਾਂ। ਉਹ ਚੱਲ ਠੀਕ ਹੈ ਜੀ, ਰੋਟੀ ਲੈ ਪਾਗੇ। ਯਾਰ ਮੈਂ ਤੇਰੇ ਪਿੱਛੇ ਨਾ ਸਾਰਾ ਕੁਝ ਛੱਡ ਕੇ ਆਈ ਹਾਂ, ਮੈਂ ਘਰੇ ਤਾਂ ਆਪਣੀ ਰਾਣੀ ਬਣ ਕੇ ਰਹਿੰਦੀ ਸੀਗੀ। ਮੈਂ ਕਹਿ ਤੈਨੂੰ ਮੇਰੇ ਮਗਰ ਲੱਗਣ ਨੂੰ, ਤੂੰ ਆਪ ਆਈ ਸੀ ਮੇਰੇ ਮਗਰ। ਪਰ ਹੁਣ ਤੈਨੂੰ ਮੈਂ ਕੀ ਕਹਿਤਾ, ਇੰਨਾ ਹੀ ਕਿਹਾ ਵੀ ਤੂੰ ਕੋਈ ਕੰਮ ਲੱਭ ਲਾ, ਇੱਦਾਂ ਥੋੜੀ ਘਰ ਚੱਲਦਾ ਹੁੰਦਾ ਆ। ਤੂੰ ਯਾਰ ਜ਼ਬਾਨ ਲੜਾ ਠੀਕ ਹੈ ਨਾ, ਤੇ ਚਪੇੜੇ ਖਾ ਲਿਆ ਮੇਰੇ ਤੋਂ, ਜਾਂ ਰੋਟੀ ਲੈ ਪਾਗੇ। ਸੁਣਦੀ ਨਹੀਂ ਹੈਗੀ, ਹੁਣ ਮਾਰਨ ਤੱਕ ਜਾਏਂਗਾ ਤੂੰ ਮੇਰੇ? ਓ ਯਾਰ ਜਾ ਯਾਰ, ਹੱਦਾ ਦਿਮਾਗ ਖਰਾਬ ਕਰੀ ਜਾਂਦੇ ਹੈਗੇ। ਓ ਯਾਰ ਐਵੇਂ ਤਾਂ ਟਾਈਮ ਪਾਸ ਹੀ ਨਹੀਂ ਹੋਣਾ, ਇਹਦੇ ਛੁਟਕਾਰਾ ਤਾਂ ਪਾਉਣਾ ਹੀ ਲੱਗੂ। ਚੱਲ ਇੱਕ ਗੱਲ ਤਾਂ ਵਧੀਆ, ਮੈਂ ਤਾਂ ਘਰਿਆਂ ਕਿਹਾ ਸੀਗਾ ਕਿ 3-4 ਮਹੀਨੇ ਚੰਡੀਗੜ੍ਹ ਜੋਬ ਕਰੂੰ ਫਿਰ ਵਾਪਸ ਆ ਜਾਊਂਗਾ ਘਰੇ, ਪਰ ਇਹਦਾ ਕੀ ਬਣੂਗਾ ਯਾਰ, ਇਹ ਵੀ ਤਾਂ ਮੇਰੇ ਪਿੱਛੇ ਸਾਰਾ ਕੁਝ ਛੱਡ ਗਈ ਹੈ, ਮੈਂ ਤਾਂ ਪੈਸੇ ਵੀ ਆਪਦੇ ਕੋਲ ਹੀ ਰੱਖ ਲਏ ਸਾਰੇ। ਬੇਇੱਜ਼ਤੀ ਕੀ ਪੁੱਤ, ਜਮੀ ਰੇਤੇ ਚ ਰੋਲ ਗਈ, ਜਮਾ ਬਸ ਕੁਛ ਨੀ। ਮਾਸੀ ਤੁਸੀਂ ਗੌਰ ਰੱਖਣੀ, ਤੁਹਾਡੇ ਕੋਲ ਰਹਿੰਦੀ ਸੀ। ਬੇ ਪੁੱਤ ਕੀ ਗੌਰ ਰੱਖਦੀ, ਮੈਂ ਤਾਂ ਬਥੇਰੀ ਗੌਰ ਰੱਖਦੀ ਸੀ, ਮੈਨੂੰ ਕਿਹੜਾ ਪਤਾ ਸੀਗਾ ਵੀ ਇਹੀ ਜਿਹੀ ਨਿਕਲੂਗੀ ਕਲਮੂ ਹੀ। ਪਤਾ ਵੀ ਨਹੀਂ ਲੱਗਦਾ ਸੀ, ਮੇਰੇ ਨਾਲ ਵੀ ਵਧੀਆ ਮੂੰਹ ਕਰਦੀ ਸੀ। ਨਾਲੇ ਐਵੇਂ ਮਾਸੀ ਤੁਹਾਡੇ ਦਾ ਇੰਨੀ ਇੱਜ਼ਤ ਸੀਗੀ, ਸਾਰੇ ਪਿੰਡ 'ਚ ਗੱਲਾਂ ਹੋਣ ਲੱਗ ਗਈਆਂ ਵੀ ਇਹਨਾਂ ਦੀ ਹੱਥ ਕੁੜੀ ਭੱਜ ਗਈ। ਹੋਰ ਪੁੱਤ ਗੱਲਾਂ ਤਾਂ ਹੋਣੀ ਨੇ, ਹੁਣ ਲੋਕ ਦਮੂਹੇ ਨੇ, 3-4 ਘਰਾਂ ਦੀ ਇੱਜ਼ਤ ਰੋਲ ਗਈ ਪਈ। ਹੋਰ ਅਤੇ ਨਾਲੇ ਮਾਸੀ ਇੱਕ ਮੁੰਡਾ ਸੀਗਾ, ਉਹ ਗੱਲਾਂ ਕਰੀ ਜਾਂਦਾ ਸੀਗਾ ਸਿਮਰ ਬਾਰੇ, ਹੈਂ? ਅਤੇ ਅਸੀਂ ਉਹਦੇ ਕੋਲ ਜਾ ਕੇ ਪਤਾ ਕਰਦੇ ਹਾਂ, ਸ਼ਾਇਦ ਉਹਨੂੰ ਕਿਸੇ ਗੱਲ ਦਾ ਪਤਾ ਹੋਵੇ। ਕਿਹਨੂੰ ਪਤਾ? ਆਪਣਾ ਕੀਰਤ ਨੂੰ। ਅੱਛਾ ਹਾਂ, ਉਹਦੇ ਕੋਲ ਚੱਲ। ਪੱਕੀ ਗੱਲ ਆ ਪੁੱਤ, ਚੱਲ ਫਿਰ ਆਪਾਂ ਚੱਲੀਏ। ਚੱਲ ਪੁੱਤ ਤੁਸੀਂ ਜਾ ਕੇ ਆਓ ਫਿਰ। ਠੀਕ ਹੈ ਮਾਸੀ। ਠੀਕ ਆ ਪੁੱਤ। ਚੰਗਾ ਮਾਸੀ, ਤੂੰ ਸੋਚ ਨਾ ਕਰੀ, ਅਸੀਂ ਕਰਦੇ ਹਾਂ ਪਤਾ। ਠੀਕ ਆ ਪੁੱਤ, ਜਾਓ ਪੁੱਤ ਛੇਤੀ। ਹਾਏ ਹਾਏ, ਕਲਮੂ ਹੀ ਨੇ ਜਿਹਦਾ ਮੂੰਹ ਨਹੀਂ ਦੇਖਣਾ ਤੀਗਾ, ਜੈਰੋਆਂ ਦੀ ਪਿੱਠ ਦਿਖਾਤੀ। ਓਹੋ, ਸੋਚ ਨਾ ਕਰਾਂ, ਦੱਸ ਹੋਰ ਕੀ ਕਰਾਂ। ਆ ਜਵਾਕ ਨੇ ਇਹੀ ਚੰਗੇ ਨੇ, ਕਿਵੇਂ ਫਿਰਦੇ ਨੇ ਵਿਚਾਰੇ, ਮੋਢੇ ਨਾਲ ਮੋਢਾ ਜੋੜੀ। ਚੱਲ ਕੀ ਸੋਚਦੀ ਆ, ਪੈ ਜਾ 2 ਮਿੰਟ। ਓਹੋ, ਇੱਥੇ ਮਿਲੂ ਉਹ, ਹਨਾ? ਹੋਰ ਯਾਰ ਵੀ ਕੁਛ ਲੱਗ ਜੇ ਪਤਾ। ਕੀਰਤ, ਕੀਰਤ ਉਹ ਆਇਆ ਬਈ। ਆ ਜਾ। ਕਿਵੇਂ ਬਈ, ਕੀ ਹਾਲ ਆ ਬਈ, ਕਿਵੇਂ ਰਹਿਣਾ ਨਾ? ਵਧੀਆ ਵਧੀਆ, ਤੂੰ ਦੱਸ ਕਿਵੇਂ? ਆ ਜਾ, ਚਾਹ ਪਾਣੀ ਪੀ ਲੈ। ਨਾ ਬਸ ਬਈ ਯਾਰ, ਗੱਲ ਹੀ ਕਰਨੀ ਸੀ ਤੇਰੇ ਨਾਲ। ਦੱਸੋ ਯਾਰ, ਉਹ ਸਿਮਰ ਬਾਰੇ ਪੁੱਛਣਾ ਸੀਗਾ। ਸਿਮਰ ਬਾਰੇ? ਹਾਂ, ਉਹ ਯਾਰ ਕੇਰਾ ਮੈਨੂੰ ਉੱਥੇ ਮਿਲੀ ਸੀਗੀ ਪਟਾਲ ਨਹਿਰ ਤੇ। ਅੱਛਾ। ਹਾਂ, ਉਹਦੇ ਨਾਲ ਮੂੰਹ ਢੱਕੇ ਹੋਏ ਸੀਗੇ, ਇੱਕ ਮੁੰਡਾ ਹੋਰ ਸੀਗਾ ਉਹਦੇ ਨਾਲ। ਕਿਹੜਾ ਬਈ, ਵੱਡੇ ਵੱਡੇ ਵਾਲਾਂ ਵਾਲਾ?
हाँ भाई सोना जहा बड़े बड़े बाला जला सिमर नाल सीगा उन्होंने मूँह ढके हुए सके तो मैं उन्होंने पूछा मैं सिमर को बग भी गया सीगा तो वह मैंने कहती भी रिश्तेदारी जाने अस तक भी वह मेरी मासी का मुंडा है। अच्छा हाँ किधर गए ने बई वो बई वह उत्थे मैंने पटार वाली नहर से मिले सके मैं पिंड न आ गया उदू बाद इधर उधर लंघ गए मैंने कुछ दस्या कर नहीं है यार नाले तू भी फीलिंग ये चकदा सी ओदे बारे तेरा की मैटर है फीलिंग की मेरे तो आप 50,000 रुपया लेके बाकी अच्छा भाई और भाई मेरे कहंदे मेनू करे प्रॉब्लम है तेनू पता यार आपा हेल्प करन नु हैना भी कोई चक्कर नहीं चलो जिरो कोई मांग ही ले बंदा दे दंदे पैसे उने भाई 50,000 रुपया ले लिया ते मुड़ के मेनू ना कोई फोन ना कॉल है 50,000 रुपया मेरे तो लेके बाकी ते जनो भी माड़ी कर की साडा घर पट गई अच्छा भाई ओ ता भाई सारे ने चेपी ला गई चल कोई ना भाई तेन फिर भी कभी मिलती है उग सुग सू फोन कर दी ना कोई चक्कर नहीं भाई मैं थोड़ा दस दूंगा है ना ठीक है भाई हाँ मासी मासी सोच कर पता कर दे हाँ बड़ा है ना स्यापा सड़े है यार अंदर की बड़ी तेज निकली देखने तो सौ जी लगती थी चलो रब दियां खेडां ओ सिमरा पानी लेके दे सारा दिन अंदर ही बड़ी रहनी है क्यों आन सर कहन लग जाता है पानी लिया दे रोटी लिया दे दस मैं रोटी कितों लेके आवा कद रसोई चा बढ़ के वेख्या नहीं है कि लून मिर्च हैगा कि नहीं तो मैं दसती हाँ पता कि अंदर बड़ी रहनी हाँ तेरे कर्मा नू रोनी मैं कितने फस गई आके अपने घरे तो मैं राज करती सी उदो तो बड़ा कहता हों कि विह करा ला विह करा ला ਪਕਾਈ ਨਾ ਮਾਰ ਤੈਨੂੰ ਪਾਣੀ ਲੈਣ ਵਾਸਤੇ ਗਿਆ ਨਾ ਜਾਂ ਪਾਣੀ ਲੈ ਕੇ ਦੇ ਪਹਿਲਾਂ ਮੈਨੂੰ ਐਂ ਦੱਸ ਬਣਿਆ ਕੁਝ ਕੰਮ ਦਾ ਹਿੱਲਾ ਕਿ ਨਹੀਂ ਯਾਰ ਕੁਝ ਨਹੀਂ ਬਣਿਆ ਹੈਗਾ ਕੰਮ ਕੁੰਮ ਦਾ ਹਲੇ ਹਾਂ ਗੱਲ ਸੁਣ ਮੈਨੂੰ ਮੈਨੂੰ ਪੈਸੇ ਲੈ ਕੇ ਦੇ ਠੀਕ ਆ ਨਾ ਕੁਛ ਮਰਜ਼ੀ ਵੇਚ ਵਟ ਮੈਂ ਤੈਨੂੰ ਕਿੱਥੋਂ ਪੈਸੇ ਲਿਆ ਕੇ ਦਵਾਂ ਮੈਨੂੰ ਹੀ ਵੇਚ ਦੇ ਮੈਂ ਹੀ ਰਹਿ ਗਈ ਆ ਕਿਸੇ ਮੰਡੀ 'ਚ ਵੇਚਿਆ ਮੈਨੂੰ ਤੂੰ ਵਿਕਣ ਜੋਗੀ ਹੈਗੀ ਐ ਮੈਂ ਉਹ ਕਹਿ ਰਿਹਾ ਜਿਹੜਾ ਤੂੰ ਸੋਨ ਨਾਲ ਘੋਗੇ ਰੱਖ ਰੱਖਿਆ ਉਹ ਦੇ ਮੈਨੂੰ ਤੈਨੂੰ ਤਾਂ ਮੈਂ ਹੁਣੇ ਹੀ ਲਿਆ ਕੇ ਦਿੰਨੀ ਆ सारा दिन बोलता रहता है काम नहीं करता वास्ता नहीं किरत मैं सिमर बोल रही हूँ सिमर कित्थे है तू नाले एवें क्यों बोल रही है मेरे को आ सकता पर कल्ला ही किसी नु दसी ना ओ कोई ना दस कदों आना ते कित्थे आना ऐदा करी प्लीज जल्दी आ जी मैं तेनु एड्रेस भेज दी हां हुणे ही आ जा चल मैं आना हुणी तू मेनू एड्रेस सेंड कर सिमर तेनू अंदाजा भी आ कि तू भज के ब्याह करवा के की किता किरत मेरे तो बहुत वड्डी गलती होगी घरों निकल गए सीरियसली मैं कदे नहीं सोचा सी ये बहुत वड्डा गुनाह हो गया मेरे तो ओए गलती तो उन्ना तो होगी जिन्होंने तेनू पालिया पोसिया पिंड च जाके देख थू थू होई पई आ सारे आई कहंदे ने कि भूआ ने भतीजी भजाती पर हुण मैं की करा मैनू समझ नहीं आउंदा इहदी सजा मैनू मिल गई आ ना खाण नू ना पहनण नू ਯੂ ਵੀ ਹਜੇ ਵੀ ਨਸ਼ੇ 'ਚ ਟੁੰਨ ਅੰਦਰ ਪਿਆ ਵਾ ਉਹ ਇਹ ਚੀਜ਼ਾਂ ਦਾ ਸਭ ਤੋਂ ਪਹਿਲਾਂ ਸੋਚਣੀਆਂ ਸੀਗੀਆਂ ਜਦੋਂ ਤੂੰ ਭੱਜ ਕੇ ਵਿਆਹ ਕਰਵਾਇਆਗਾ ਮੈਨੂੰ ਕੀ ਪਤਾ ਸੀ ਕਿ ਇੱਦਾਂ ਹੋ ਜਾਊਗਾ 19-20 ਸਾਲਾਂ ਦੇ ਪਿਆਰ ਨੂੰ ਮੈਂ ਆਪਣੇ ਘਰਦਿਆਂ ਨੂੰ ਛੱਡ ਕੇ ਆ ਗਈ ਹਾਂ ਹੁਣ ਇਸ ਟਾਈਮ ਮੇਰੇ ਕੋਲ ਕੋਈ ਨਹੀਂ ਹੈਗਾ ਜਿਹਦੇ ਕੋਲ ਮੈਂ ਆਪਣਾ ਦੁੱਖ ਸੁੱਖ ਸਾਂਝਾ ਕਰਾਂ ਮੈਂ ਬਹੁਤ ਇਕੱਲੀ ਹਾਂ ਇਸ ਟਾਈਮ ਇਹ ਸਭ ਤੋਂ ਪਹਿਲਾਂ ਸੋਚਣਾ ਸੀਗਾ ਕਿ ਜੋ ਵੀ ਨਸ਼ੇ ਕਰਦਾ ਤੇਰੀ ਇੱਥੇ ਜ਼ਿੰਦਗੀ ਨਰਕ ਬਣੀ ਪਈ ਆ ਨਾ ਤੈਨੂੰ ਕੋਈ ਮਿਲਣ ਆਉਂਦਾ ਨਾ ਕੋਈ ਤੈਨੂੰ ਜਾਣਦਾ ਨਾ ਤੇਰੇ ਕੋਈ ਫੋਨ ਤੇ ਗੱਲ ਕਰਦਾ ਆ ਕਿਰਤ ਮੈਂ ਸੱਚੀ ਬਹੁਤ ਔਖੀ ਆ ਪਲੀਜ਼ ਇਸ ਨਰਕ ਚੋਂ ਮੈਨੂੰ ਕੱਢ ਦੇ ਮੈਂ ਘਰੇ ਜਾਣਾ ਚਾਹੁੰਦੀ ਆ ਪਰ ਮੈਨੂੰ ਆਏ ਨਹੀਂ ਪਤਾ ਮੈਂ ਕਿਹੜੇ ਮੂੰਹ ਨਾਲ ਘਰੇ ਜਾਵਾਂ ਓਏ ਘਰੇ ਹੁਣ ਤੈਨੂੰ ਇਨਸਪੈਕਟ ਵੀ ਕਰ ਲੈਣਗੇ ਇਹ ਤਾਂ ਹੁਣ ਮੈਨੂੰ ਸਮਝ ਨਹੀਂ ਆਉਂਦਾ ਪਰ ਮੈਂ ਸੱਚੀ ਇੱਥੇ ਬਹੁਤ ਔਖੀ ਆ ਇਹ ਸਾਰੀਆਂ ਚੀਜ਼ਾਂ ਤਾਂ ਉਦੋਂ ਸੋਚਣੀਆਂ ਸੀਗੀਆਂ ਜਦੋਂ ਘਰੋਂ ਭੱਜੀ ਸੀਗੀ ਨਾਲੇ ਜਿਹੜੇ ਪੈਸੇ ਲੈ ਕੇ ਆਈ ਸੀਗੀ ਸਾਰੇ ਘਰੋਂ ਚੱਕ ਕੇ ਉਹ ਕਿੱਥੇ ਨੇ ਉਹ ਤਾਂ ਯੂਵੀ ਨੇ ਮੇਰੇ ਤੋਂ ਖੋ ਲਏ ਫਿਰ ਹੁਣ ਹੁਣ ਮੈਨੂੰ ਸੱਚੀ ਕੁਝ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ ਬਸ ਮੈਂ ਇਸ ਨਰਕ ਚੋਂ ਨਿਕਲਣਾ ਚਾਹੁੰਦੀ ਆ ਕਿਰਤ ਪਲੀਜ਼ ਮੈਨੂੰ ਲੈ ਜਾ ਇੱਥੋਂ ਚੱਲ ਤੂੰ ਐ ਕਰ ਸਾਰੀਆਂ ਗੱਲਾਂ ਛੱਡ ਆਪਣਾ ਬੈਗ ਪੈਕ ਕਰ ਆਪਾਂ ਤੇਰੀ ਭੂਆ ਦੇ ਪਿੰਡ ਹੀ ਚੱਲਦੇ ਆ ਉੱਥੇ ਠੀਕ ਆ ਚੱਲ ਕਿਰ ਪੁੱਤ ਸੋਚ ਨਾ ਕਰ ਤੂੰ ਇੰਨੀ ਟੈਂਸ਼ਨ ਨਾ ਲੈ ਨਾਲੇ ਮਾਸੀ ਸੋਚ ਕਿਉਂ ਨਾ ਕਰੇ
सारे पिंड अगले की बदनामी हो गई, लोग टचना करते ने। होर आंटी ना मैं कितने होर ब्याह कराने जोगा, मैं तो मजाक बन के रह गया। चल कोई ना पुत, मेरे केड़ा बस की गल है ये। कोई गल नहीं, मेरे तो मन च आया, मैनू पता लग जाण दे। मैं आ गई मासी चंद चढ़ गई। जी प्लीज मैनू माफ कर दो, मेरे तो बहुत वड्डी गलती हो गई। मैं अपने घर दियां नू छड़ता ओदे पिछे, पर हुण ओह मैनू छड्ड गया। प्लीज मैनू माफ कर दो। ना हुण आ गई अकल ठकियाणे, नी तेरे वर्गे जदों भज के ब्याह कराउंदियां हुंदियां ने उहनां नाल तां ऐं बणना चाहीदा गा। हजे मेरे तों माफी मंगदी आ। ओए जी मैनू सच्ची नहीं पता सीगा ओह इन्ना माड़ा निकलूगा। नहीं तेनू साडे बारे का पता थी भी असी तेरा माड़ा नहीं सोचते है, नहीं तो ही लोग डरते ने धियां जम्मण तो तेरे वर्गियां नू कुखां च मार देंदे ने, जां तेरे वर्गियां डैणा घरे जन्म लै लैण। मैनू मारो जो छड्डो, पर मैं तुहाडी गुनहगार आ, मैनू माफ कर दो प्लीज। नहीं अकल नू हथ मार, जिहड़ा आपदे मां बापां दा नहीं होया हैगा ओह तेरा कित्थों हो जूगा। आंटी जी लोग धियां जम्मण तो ही डरते हैं, वह इस बदनामी तो डरते हैं। तुसी लाडा प्यारा नाल 20 साल पाली है ना, पर जेडे लाड प्यार सीगे 20 साल बाद आ रंग दिखा गए, इसे गल्ले तो लोग डरते ने। हुण इन्हां गल्लां करन दा कोई फायदा नहीं गा मासी, जदों कुड़ी आपदी गलती मन्नी जांदी है घरे आ गई तां तुसी हुण छड्ड दो इस गल नूं, अग्गे देखो की करना। पुत माफ करन वाली तां की गल हैगी, नाले मां बाप कहिंदे हुंदे ने धी पुत नूं माफ करदे आई। मैं तां इहनूं समझाउनी आ गी, जे कना किसी कुड़ी दा आप च कोई गल बात आ आपदे घरे मां बापां नूं दस देण, आ लोकां च गल तां ना फैल रहे, घरे बैठ के मसले का हल हो जाता हुंदा गा। यह गल आ गई पुत, तुसी ने तां कहता पर मेरा दिल नहीं कहता है गया। गल तो यह सारे सही कह रहे ने, इज्जतां रोल के ना आप सुखी नहीं बस सकते, जिन्हां ने तुहानूं 9 महीने कुख च रख्या ना अपना पहला प्यार मापे ही ने। नाले पुत हुण इह तां गल्लां हुंदियां रहणगियां। गुरी पुत हुण आपां देर ना करो, ब्याह दियां तैयारियां करो। ना जी सत श्री अकाल, घरों भज्जी कुड़ी नाल आपां नहीं ब्याह करा सकते, सारे पिंड दे विच साडी बदनामी कराती, इनू करे लेके जाऊं मैं। चंगा जी सत श्री अकाल, चलो जस्से चलिए। आ देख ला घरों भज्जी कुड़ी नाल कोई ब्याह नहीं कराउंदा हैगा, हुण दस तू की करेंगी। हुण तां मेरा मर जाणा ही चंगा आ। मर जा भाई, मेरे कन्ने तां उदन ही मर गई थी तू जिदन घरों पैर बाहर कढ लिया दी गा। तां नहीं भुआ जी तुसी ऐ ना कहो, सिमर नाल ब्याह मैं करवाऊंगा, मैनू कोई लोकां दी परवाह नहीं हैगी। बे सच्ची गल आ पुत, सतिकाल जी दोस्तों, तुहानू साडी ये वीडियो किदां लगी लाइक कमेंट शेयर करके जरूर दस्यो, तो चैनल नूं सबसक्राइब कर लियो, नीचे रेड कलर का बटन दिता होया, तो साडा इंस्टाग्राम फेस भी हैगा उत्थे जाकर सानूं फॉलो कर सकदे हो, तो जे किसी फीमेल मॉडल ने काम करना होवे तां थले दित्ते गए नंबरां ते कंटैक्ट कर सकदा है, तो इदां ही अपडेट नाल जुड़े रहो, नोटिफिकेशन बैल ते आल ते क्लिक कर लो। धन्यवाद जी।